एक भगत भगवान
Yeah.
सब पुत्र लागन के आठ आवे दस भी
ਸੋਚੈ ਸੋਚ ਨ ਹੋਵਈ ਜੀ ਸੋਚੀ ਲੱਖ ਵਾਰ ਚੁੱਕੈ ਚੁੱਪ ਨ ਹੋਵਈ ਜੇ ਲਾਨਾ ਅਵਤਾਰ ਭੁੱਖਿਆ ਭੁੱਖ ਨ ਪ੍ਰੀ ਜਬੰਨਾ ਪੁਰੀਆਂ ਭਾਰ ਸਹਿ ਸਿਆਨ ਤਲਖ ਹੋਏ ਤੈ ਕਰ ਤਲੈ ਨਾਲ ਕਿਸ ਜਿਆ ਹੋਈਐ ਕੂੜਾ ਟੁੱਟੈ ਪਾਰ ਉਮਰ ਜਾਈ ਚਲਣਾ ਨਾ ਕਲਕਿਆ ਨਾਲ ਹੁਕਮੀ ਹੋਵਣ ਆਕਾਰ ਮਨ ਕਹਿਆ ਜਾਈ ਹੁਕਮੀ ਹੋਵਣ ਜੀ ਹੁਕਮੈ ਵਡਿਆਈ ਹੁਕਮੀ ਹੁਕਮ ਨੇਜੋ ਪਲੇ ਕੁਝ ਸੁਖ ਪਾਈਆ ਹੈ ਬ੍ਰਹਮ ਲਖ ਸ੍ਰੀ ਸੇ ਕੁਝ ਸਦਾ ਪਾਈਆ ਹੈ ਹੁਕਮੈ ਅੰਦਰ ਸਭ ਕੋ ਵਾਹ ਨਾ ਕੋਈ ਨਾਨਕ ਹੁਕਮੈ ਜੇ ਪੁੱਜੈ ਤਾਂ ਨਾ ਕਹਿ ਨਾ ਕੋਈ ਗਾਵੇ ਕੋ ਤਾਂ ਹੋਵੇ ਕਿਸੇ ਤਾਂ ਗਾਵੇ ਕੋ ਦਾ ਜਨਾ ਨਿਸ਼ਾਨ ਗਾਵੇ ਕੋ ਉਹ ਉਹਨਾਂ ਦੇ ਅਨਚਾਰ ਗਾਵੇ ਕੋ ਵਿਦਿਆ ਦੇ ਵਿਚਾਰ ਗਾਵੇ ਕੋ ਸਾਂਝ ਕਰੇ ਤਨ ਖੇ ਗਾਵੇ ਕੋ ਜੀ ਦਾ ਕਰ ਦੇ ਗਾਵੇ ਕੋ ਜਾ ਕੇ ਕਿਸੇ ਦੂਰੇ ਗਾਵੇ ਕੋ ਵੇਖੇ ਹਾਜ਼ਰਾ ਹਰੋ ਕਥਨਾ ਕਥਿਨਾ ਲੈ ਤੋ ਤਾਂ ਕਰ ਕਦੀ ਕੋਟੀ ਕੋਟ ਕੋਟ ਦੇਦਾ ਦੇ ਨੰਦ ਥਰ ਪਾਹੇ ਬਗਮੰਦਰ ਕਾਹੀ ਕਾਹੇ ਹੁਕਮੇ ਹੁਕਮ ਚਲਾਏ ਰਾਵ ਨਾਨਕ ਵਿਖਸਾ ਦੇ ਪਰਵਾਰ ਸਾਚਾ ਸਹਿਬ ਸਾਚ ਨਾਏ ਭਾਖਾ ਭਾਵ ਅਪਾਰ ਆਖਾ ਮੰਗਾ ਦੇਹ ਦੇਹ ਗਾਵ ਕਰੇਦਾ ਤਾਰ ਫੇਰ ਕੇ ਅੱਗੇ ਰੱਖੀਐ ਜਿਤ ਸਦਰ ਬਾਰ ਮੋਹਾ ਮੁਕੇ ਬੋਲਣ ਬੋਲੀਐ ਜਿਸਮ ਧਰੇ ਪਿਆਰ ਅੰਮ੍ਰਿਤ ਵੇਲਾ ਸੱਚ ਨਾਮ ਵੜਿਆ ਜੀ ਚਾਰ ਕਰਮੀਆਂ ਦੇ ਕੱਪੜਾ ਨਦਰੀ ਮੁਗਰਵਾਰ ਨਾਨਕ ਇਵੇਂ ਜਾਣੀਐ ਸਭ ਅਕ ਸਚਿਆ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪਿਆ ਨਿਰੰਜਨ ਸੋਏ ਜਿਤ ਸਿਵਿਆ ਕਿਰਪਾਇਆ ਮਾਨ ਨਾਨਕ ਗਾਵੀਆਂ ਬਣੀ ਨਿਧਾਨ ਗਾਵੀਆਂ ਸੁਣੀਆਂ ਮਨ ਕੀਆ ਭਾਵ ਦੁੱਖ ਪਰਾਂ ਸਭ ਕਰ ਲੈ ਜਾਏ ਗੁਰਮੁਖ ਨਾਥਨ ਗੁਰਮੁਖ ਵੇਦਨ ਗੁਰਿਆ ਸਮਾਈ ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਵਤੀ ਮਾਈ ਜਿਹੋ ਜਾਣ ਆਇਆ ਤਾਂ ਨਾਹੀਂ ਕਹਿਣਾ ਕਥਨ ਨਾ ਜਾਈ ਗੁਰਾਇਨ ਦੇਹ ਬੁਝਾਈ ਸਭ ਨਾ ਕੀਆਂ ਪਾਏ ਕਦਾ ਸੋ ਮੈਂ ਵਿਸਰ ਨਾ ਜਾ ਸਲੋਕ ਅਮਨ ਗੁਰੂ ਪਾਣੀ ਪਿਤਾ ਕਰਤੁ ਮਹੱਤ ਦੂਸਰਾ ਦੁਰਦਾਈ ਗਾਇਆ ਖਿਲਿਆ ਸੰਗਤ ਚੰਗੀਆਂ ਨਿਆਂ ਬੜਿਆਈਆਂ ਮਤਤ ਮਹਦੂਰ ਕਰਮੀਆਂ ਪੂਆ ਪੁਣੀ ਕੇ ਡੜਾ ਕੈ ਦੋ ਜਿਨੀ ਨਾਮ ਤੇ ਆਲਾ ਗਏ ਸਤਿ ਕਹਾ ਨਾਨਕ ਤੇ ਮੁਖ ਉਜਲੇ ਕਹਿਤੀ ਜੋ ਪੀਰਾ ਜਿਨੀ ਨਾਮ ਤੇ ਆਇਆ ਗਏ ਮਸਤ ਕਹਾ ਨਾਨਕ ਤੇ ਮੁਖ ਉਜਲੇ ਗੁਰੂ ਘਰ ਦਾ ਕੀਰਤਨੀ ਜਥਾ ਆਪ ਜੀ ਨੂੰ 12:35 ਤੋਂ ਲੈ ਕੇ
12:55 ਤੱਕ ਕੀਰਤਨ ਸਰਵਣ ਕਰਾਉਣਗੇ ਔਰ ਉਹਨਾਂ ਤੋਂ ਉਪਰੰਤ ਅੱਧੇ ਘੰਟੇ ਵਾਸਤੇ ਕਥਾ ਵਾਚਕ ਭਾਈ ਜਗਵੀਰ ਸਿੰਘ ਜੀ ਆਪ ਜੀ ਨੂੰ ਕਥਾ ਵਿਚਾਰਨ ਸਾਂਝੀਆਂ ਕਰਨਗੇ ਔਰ ਉਹਨਾਂ ਤੋਂ ਉਪਰੰਤ ਕੁਝ ਸਾਡੇ ਪਾਸ ਬੁਲਾਰੇ ਪਹੁੰਚੇ ਹਨ ਸੋ ਬੁਲਾਰੇ ਵੀ ਆਉਣਗੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ
जिहवा एक कवन गुण कहिए बेशुमार बेअंत स्वामी तेरो अंत ना कि नहीं रहिए कोट पराध हमारे खंड अनक विधि समझाओ हम अज्ञान अल्प मत थोरी तुम आपन व्यर्थ रखाओ तुमरी शरण तुम्हारी आशा तुम ही सजन सोहेले राखो हो राखन हार दयाला नानक करके बोले तुम्हारी शरण तुम्हारी आशा तुम ही सजन सोहेले सतगुरु जी के सन्मुख अरदास कर बाणी पढ़िए ते कुछ
ਸੀਗਾ। ਪਰਿਵਾਰ ਨੇ, ਮਾਤਾ ਨੇ ਇਹ ਸਤਿਗੁਰੂ ਦੇ ਉੱਪਰ ਸ਼ਰਧਾ ਅਤੇ ਨਿਸ਼ਠਾ ਰੱਖ ਕੇ ਅਰਦਾਸ ਕੀਤੀ, ਕਿਉਂਕਿ ਪਰਿਵਾਰ ਸਿੱਖੀ ਨਾਲ ਜੁੜਿਆ ਹੋਇਆ ਅਤੇ ਆਪਾਂ ਦੀ ਇਹੀ ਆਸ ਹੁੰਦੀ ਹੈ ਕਿ ਮਹਾਰਾਜ ਕੋਈ ਸਿੱਖੀ ਕਮਾਉਣ ਵਾਲੀ ਰੂਹ ਸਾਨੂੰ ਬਖਸ਼ਿਸ਼ ਕਰੋ, ਜਿਹਦੇ ਕਰਕੇ ਸਾਡਾ ਭਲਾ ਹੋ ਜਾਵੇ। ਭਾਵੇਂ ਕਿ ਜ਼ਿੰਦਗੀ ਜਿਉਂਦਿਆਂ ਹੋਇਆਂ ਬੜੇ ਔਗਣਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ, ਪਰ ਜ਼ਰੂਰ ਕੋਈ ਉਹ ਰੂਹ ਐਸੀ ਸੀ ਜੇ ਸ਼ਾਇਦ ਜਿਵੇਂ ਧਰਤੀ ਵਿੱਚੋਂ ਖੋਦ ਕੇ ਪਾਣੀ ਕੱਢਿਆ ਜਾਂਦਾ ਨਾ ਮਿਹਨਤ ਨਾਲ, ਪਿਛਲੇ ਸੰਸਕਾਰ ਵੀ ਉਦੋਂ ਉੱਘੜ ਆਉਂਦੇ ਆ ਜਦੋਂ ਗੁਰੂ ਸਾਹਿਬ ਜੀ ਦੀ ਸਿੱਖੀ ਆਪਾਂ ਭਾਵਨਾ ਨਾਲ ਕਮਾਈਏ, ਸਤਸੰਗਤ ਕਰੀਏ, ਅਤੇ ਪਿਛਲੇ ਸੰਸਕਾਰ ਫਿਰ ਐਸਾ ਜ਼ੋਰ ਮਾਰਦੇ ਆ ਕਿ ਸਤਿਗੁਰੂ ਜੀ ਦੇ ਚਰਨਾਂ ਨਾਲ ਪਿਆਰ ਜੁੜ ਜਾਂਦਾ ਹੈ। ਭਾਵੇਂ ਕਿ ਵਾਹਿਗੁਰੂ ਜੀ ਨੂੰ ਇਸ ਤਰ੍ਹਾਂ ਪਾਉਂਦਾ ਸੀ ਕਿ ਉਮਰੇ ਮਹਾਰਾਜ ਨੇ ਇੰਨੀ ਬਖਸ਼ੀ ਸੀ, ਕਿਉਂਕਿ ਉਮਰ ਦਾ ਵੀ ਵਿਧੀ ਵਿਧਾਨ ਸਤਿਗੁਰੂ ਜੀ ਕਹਿੰਦੇ ਹੈ। ਇੱਕ ਤਾਂ ਸਮਾਨ ਜ਼ਿੰਦਗੀ ਹੁੰਦੀ ਹੈ ਜੋ ਲੇਖ ਲਿਖਾਏ ਦੇ ਮੁਤਾਬਕ ਮਹਾਰਾਜ ਕਹਿੰਦੇ ਰਹੇ, ਰੇ ਮਨ ਲੇਖੇ ਚੱਲ ਰਹੇ, ਲੇਖੇ ਬੈਸ ਰਹੇ, ਲੇਖੇ ਲੈਂਦਾ ਸਾਹ। ਤਕਰੀਬਨ 35 ਮਿੰਟ ਆਪਾਂ ਲਾਵਾਂਗੇ, ਸੋ ਡਾਕਟਰ ਸਾਹਿਬ ਵੀ ਉਪਰੰਤ ਸ਼ਰਧਾਂਜਲੀ ਭੇਟ ਕਰਨਗੇ ਅਤੇ ਫਿਰ ਸਮਾਪਤੀ ਹੈ। ਜ਼ਰੂਰੀ ਹੁੰਦਾ ਹੈ ਕਿਉਂਕਿ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ ਆਪਾਂ ਬਾਣੀ ਨੂੰ ਪੜ੍ਹਦੇ ਹਾਂ ਅਤੇ ਫਿਰ ਸਤਿਗੁਰੂ ਜੀ ਸਾਨੂੰ ਮੁੱਖ ਵਾਕ ਦੁਆਰਾ ਬਖਸ਼ਿਸ਼ ਕਰਦੇ ਹੈ ਕਿ ਭਾਈ ਹੁਣ ਤੁਹਾਨੂੰ ਕੀ ਕਰਮ ਕਮਾਉਣਾ ਚਾਹੀਦਾ। ਗੁਰੂ ਸਾਹਿਬ ਜੀ ਦੇ ਮੁੱਖ ਵਾਕ ਦੀ ਕਥਾ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਜਦੋਂ ਸਾਹਿਬ ਪਾਠ ਦਾ ਭੋਗ ਪਵੇ, ਅਰਦਾਸ ਹੋਵੇ, ਗੁਰੂ ਸਾਹਿਬ ਦਾ ਮੁੱਖ ਵਾਕ ਹੋਵੇ, ਕੀਰਤਨ ਹੋਵੇ, ਕਥਾ ਹੋਵੇ, ਫਿਰ ਸਤਿਗੁਰੂ ਜੀ ਦੇ ਹਜ਼ੂਰ ਗੁਰੂ ਜੀ ਦੇ ਉਪਦੇਸ਼ ਮੁਤਾਬਕ ਸਿੱਖਿਆ ਦਿੱਤੀ ਜਾਵੇ। ਇਹਦਾ ਲਾਭ ਇਹ ਹੁੰਦਾ, ਇੱਕ ਤਾਂ ਵਿਛੜੀ ਰੂਹ ਨੂੰ ਇਹਦਾ ਫਲਾ ਦੇਸ਼ ਮਿਲਦਾ, ਦੂਸਰਾ ਸਤਸੰਗੀ ਦੇ ਮਨ ਅੰਦਰ ਵੀ ਬਰਾਗ ਬਵਾਉਂਦਾ ਮਨ, ਇਹ ਸੰਸਾਰ ਤਾਂ ਫਾਨੀ ਹੈ ਕਿਉਂਕਿ ਦੁਨੀਆਂ ਮੁਕਾਮੇ ਫਾਨੀ, ਤਹਿਕੀਕ ਦਿਲਦਾਨੀ, ਮਨ ਸਰੂਏ ਜ਼ਰਾਏ ਗ੍ਰਿਫਤ ਦਲਹੇਚ ਨਾਦਾਨੀ। ਜਦੋਂ ਐਸਾ ਬਰਾਗ ਪੈਦਾ ਹੁੰਦਾ ਸੰਸਾਰ ਦੇ ਪਦਾਰਥਾਂ ਦਾ ਮੋਹ ਛੁੱਟਦਾ ਅਤੇ ਜੀਵਨ ਦੇ ਅੰਦਰ ਸਤਿਗੁਰੂ ਦੇ ਨਾਮ ਜਪਣ ਦਾ ਚਾਅ ਪੈਦਾ ਹੁੰਦਾ। ਐਸਾ ਪੁਰਸ਼ ਵੀ ਕੌਮ ਵਾਸਤੇ, ਧਰਮ ਵਾਸਤੇ ਕੁਰਬਾਨੀ ਕਰ ਸਕਦਾ ਹੈ ਜਿਹਦਾ ਮੋਹ ਪਦਾਰਥਾਂ ਵਿੱਚ ਲੱਗਾ ਹੋਇਆ ਹੈ, ਪਰਿਵਾਰ ਵਿੱਚ ਲੱਗਾ ਹੋਇਆ ਹੈ, ਉਹਦੇ ਕੋਲੋਂ ਧਰਮ ਵਾਸਤੇ ਕੁਰਬਾਨੀ ਨਹੀਂ ਕੀਤੀ ਜਾਂਦੀ, ਆਪਣਾ ਖੂਨ ਨਹੀਂ ਡੋਲਿਆ ਜਾਂਦਾ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਸ੍ਰੀ ਮੁਖਵਾਕ ਬਖਸ਼ਿਆ, ਜੋ ਕੁਝ ਵੀ ਸੰਸਾਰ ਦੇ ਅੰਦਰ ਜੀਵ ਆ ਕੇ ਕਰਦਾ ਹੈ, ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ ਕਿ ਇਹ ਲਿਖਿਆ ਜਾ ਚੁੱਕਾ। ਫਿਰ ਇਹਦੇ ਵਿੱਚ ਤਬਦੀਲੀ ਦਾ ਵੀ ਵਿਧਾਨ ਮਹਾਰਾਜ ਨੇ ਦਿੱਤਾ, ਉਹ ਕੀ ਹੈ, ਜੇ ਤੇ ਨਿੰਦਕ ਹੋਵੇ ਨਾ, ਸਾਧ ਸੰਗਤ ਦੀ, ਗੁਰੂ ਦੇ ਸਿੱਖਾਂ ਦੀ, ਗੁਰੂ ਸਾਹਿਬ ਦੀ ਨਿੰਦਾ ਕਰੇ, ਤੇ ਮਹਾਰਾਜ ਫਿਰ ਕਹਿੰਦੇ ਹੈ ਸੰਤ ਕੈ ਨਿੰਦਕ ਆਰ ਜਾ ਘਟੈ, ਉਹਦੀ ਉਮਰ ਘਟ ਜਾਂਦੀ। ਜਿਹੜਾ ਗੁਰੂ ਜੀ ਦੀ ਨਿੰਦਾ ਕਰੇ, ਸਤਸੰਗਤ ਦੀ, ਗੁਰਮੁਖਾਂ ਦੀ, ਮਹਾਂਪੁਰਸ਼ਾਂ ਦੀ ਨਿੰਦਾ ਕਰੇ, ਸਤਪੁਰਸ਼ਾਂ ਦੀ, ਉਹਦੀ ਉਮਰ ਘਟ ਜਾਂਦੀ ਹੈ। ਉਮਰ ਵੱਧ ਕਿਵੇਂ ਜਾਂਦੀ ਹੈ? ਸਤਸੰਗਤ ਜੀ, ਜੀਵ ਸਮਾਨ ਜਦੋਂ ਜ਼ਿੰਦਗੀ ਜਿਉਂਦਾ ਨਾ, ਉਦੋਂ ਵੀ ਸਾਹਾਂ ਦੀ ਪ੍ਰਕਿਰਿਆ ਬਹੁਤ ਤੇਜ਼ ਚੱਲਦੀ ਹੈ, ਪਰ ਜਦੋਂ ਭੋਜਨ ਖਾਂਦਾ ਹੈ, ਚੱਲਦਾ ਫਿਰਦਾ ਹੈ ਜਾਂ ਵਾਸ਼ਨਾ ਆਦਿਕ ਭੋਗਦਾ, ਉਸ ਸਮੇਂ ਮੰਨਿਆ ਜਾਂਦਾ ਹੈ ਕਿ ਵਾਸ਼ਨਾ ਦੇ ਸਮੇਂ ਜਿੰਨਾ ਜੀਵ ਇੱਕ ਸਾਹ ਲੈਂਦਾ ਉਨੇ ਸਮੇਂ ਵਿੱਚ ਉਹ 8 ਸਾਹ ਲੈ ਜਾਂਦਾ। ਵਿਕਾਰੀ ਦੀ ਉਮਰ ਜਿਹੜੀ ਹੈ ਨਾ, ਉਹ ਬਹੁਤ ਘੱਟ ਜਾਂਦੀ ਹੈ। ਉਹ ਕਿਸ ਤਰ੍ਹਾਂ ਘੱਟਦੀ? ਮਹਾਰਾਜ ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗੱਲ ਹੈ, ਜਿਉਂ ਕੰਚਨ ਸੁਹਾਗਾ ਢਾਲਿਆ। ਜਿਵੇਂ ਸੁਹਾਗਾ ਸੋਨੇ ਨੂੰ ਢਾਲ ਦਿੰਦਾ, ਇਵੇਂ ਸਰੀਰ ਨੂੰ
ਪਰ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਜੇ ਬਚਨ ਕਹੇ ਹੈ ਨਾ ਕਿ ਲੇਖ ਨਾ ਮਿਟੇ ਦੇ ਸਕੀ ਜੋ ਲਿਖਿਆ ਕਰਤਾਰ। ਫਿਰ ਸਤਿਗੁਰੂ ਜੀ ਇਹ ਵੀ ਕਹਿੰਦੇ ਹੈ ਭਗਤ ਰਸਨਾ ਦੇ ਬਚਨ ਨੇ ਕਿ ਤਬ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੈ, ਸਿੰਘ ਸਰਣ ਕੱਟ ਜਾਈਐ ਜੋ ਜੰਬਕ ਬਰਾਸੈ। ਕਹਿੰਦੇ ਮਹਾਰਾਜ ਫਿਰ ਤੁਹਾਡੀ ਸ਼ਰਨ ਚ ਆਉਣ ਦਾ ਮੈਨੂੰ ਕੀ ਲਾਭ ਹੈ ਜੇ ਮੈਨੂੰ ਕਰਮਾਂ ਦੀ ਮਾਰ ਹੀ ਖਾਣੀ ਪੈਣੀ। ਜਿਹਨੂੰ ਗੁਰੂ ਸਾਹਿਬ ਤੇ ਏਡਾ ਭਰੋਸਾ ਹੋਵੇ ਨਾ ਕਿ ਸ਼ੇਰ ਦੀ ਸ਼ਰਨ ਵਿੱਚ ਜਾਣ ਦਾ ਕੀ ਲਾਭ ਹੈ ਜੋ ਉੱਥੋਂ ਗਿੱਦੜ ਚੁੱਕ ਕੀਤਾ ਜਾਵੇ ਤਾਂ ਸ਼ੇਰ ਦੇ ਕੋਲ ਗਿੱਦੜ ਨਹੀਂ ਆ ਸਕਦਾ। ਜਿਹੜੇ ਪੂਰੇ ਗੁਰੂ ਦੀ ਸ਼ਰਨ ਪੈ ਗਏ ਨੇ ਉਹ ਕਰਮਾਂ ਦੀ ਫਾਹੀ ਤੋਂ ਨਿਕਲ ਜਾਂਦੇ ਹੈ, ਪਰ ਬਸ਼ਰਤ ਹੈ ਕਿ ਗੁਰੂ ਸਾਹਿਬ ਦੇ ਉੱਪਰ ਨਿਸ਼ਚਾ ਪੂਰਾ ਹੋਵੇ। ਸਨਾਤਨੀ ਮਤ ਦੇ ਅੰਦਰ ਪ੍ਰਾਣੀ ਦੇ ਨਿਮਿੱਤ ਸਾਲ ਬਾਅਦ ਉਹਦਾ ਸਾਧ ਸੰਗਤ ਜੀ ਪੂਜਾ ਪਾਠ ਉਹਦੇ ਕਲਿਆਣ ਨਿਮਿੱਤ ਕਰਾਇਆ ਜਾਂਦਾ ਹੈ, ਕਿਉਂਕਿ ਪੁਰਾਣਾਂ ਵਿੱਚ ਲਿਖਿਆ ਹੋਇਆ ਹੈ ਕਿ ਜੀਵ ਦੇ ਮਰਨ ਤੋਂ ਬਾਅਦ ਉਹਨੂੰ ਇੱਕ ਸਾਲ ਦਾ ਸਮਾਂ ਲੱਗ ਜਾਂਦਾ ਪਰਲੋਕ ਵਿੱਚ ਜਾਂਦਿਆਂ, ਅਤੇ ਜਦੋਂ ਪਰਲੋਕ ਵਿੱਚ ਪਹੁੰਚਦਾ ਉਸ ਸਮੇਂ ਪਰਿਵਾਰ ਪਿੱਛੋਂ ਉਹਦੇ ਭਲੇ ਲਈ ਅਰਦਾਸ ਕਰਦਾ, ਬੇਨਤੀ ਕਰਦਾ ਉਹਦੇ ਕਲਿਆਣ ਨਿਮਿੱਤ। ਜਦੋਂ ਕਿਸੇ ਨੇ ਪੁਰਾਣ ਦੇ ਵਿੱਚੋਂ ਇਹ ਸੁਣਿਆ ਹੋਵੇ, ਅਤੇ ਜੇ ਗੁਰਸਿੱਖਾਂ ਵਿੱਚ ਜਿਵੇਂ ਆਪਾਂ ਸਾਲ ਬਾਅਦ ਭਾਈ ਬਘੇਲ ਸਿੰਘ ਜੀ ਦਾ ਇਹ ਉਹਨਾਂ ਦੇ ਭਲੇ ਨਿਮਿੱਤ ਸਹਿਜ ਪਾਠ ਕੀਤਾ ਦੀਵਾਨ ਲੱਗਾ, ਫਿਰ ਕਈ ਭੁਲੇਖੇ ਵਿੱਚ ਪੈ ਕੇ ਇਸ ਤਰ੍ਹਾਂ ਵੀ ਸੋਚਦੇ ਆ ਕਿ ਇਹ ਤਾਂ ਬ੍ਰਾਹਮਣੀ ਮਤ ਹੈ, ਇਹ ਬ੍ਰਾਹਮਣੀ ਮਤ ਨਹੀਂ ਹੈ। ਗੁਰਸਿੱਖਾਂ ਦੀ ਸ਼ੁਰੂਆਤ ਵੀ ਗੁਰੂ ਕੀ ਬਾਣੀ ਤੋਂ ਹੁੰਦੀ ਹੈ ਅਤੇ ਸਮਾਪਤੀ ਵੀ ਗੁਰੂ ਕੀ ਬਾਣੀ 'ਤੇ ਹੁੰਦੀ। ਜਦੋਂ ਪ੍ਰਾਣੀ ਦੇ ਨਿਮਿੱਤ ਇਹ ਸਤਿਗੁਰੂ ਜੀ ਨੇ ਸਾਨੂੰ ਇਤਿਹਾਸ ਵੀ ਸਾਡਾ ਕਹਿੰਦਾ ਅਤੇ ਸਤਿਗੁਰੂ ਦੀ ਬਾਣੀ ਵੀ ਕਹਿੰਦੀ ਹੈ। ਗੁਰੂ ਰਾਮਦਾਸ ਸਾਹਿਬ ਜੀ ਦੇ ਬਚਨ ਨੇ ਜੋ ਬਾਬਾ ਸੁੰਦਰ ਜੀ ਦੇ ਮੁੱਖ ਤੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਰਾਮ ਕਲੀ ਸਦਨਾਮੇ ਬਾਣੀ ਥੱਲੇ ਦਰਜ ਕੀਤੇ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਕਿ ਮਹਾਰਾਜ ਨੇ ਕਿਹਾ ਸੀ ਕਿ ਭਾਈ ਜੀਵ ਦੇ ਪਿੱਛੋਂ ਕੀ ਕਰਨਾ ਹੈ, ਮੈਂ ਪਿੱਛੋਂ ਕੀਰਤਨ ਕਰੇ ਹੋ ਨਿਰਵਾਣ ਜੀ, ਸਾਡੇ ਪਿੱਛੋਂ ਭਾਈ ਕੀਰਤਨ ਕਰੇ ਹੋ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਕਿਹਾ ਕਿ ਸਭ ਗੋਪਾਲ ਪੰਡਿਤ ਸੱਦੇ ਹੋ, ਹਰ ਹਰ ਕਥਾ ਪੜ੍ਹੇ ਪੁਰਾਣ ਜੀਓ। ਇਹ ਸਤਿਗੁਰੂ ਜੀ ਦੇ ਪਵਿੱਤਰ ਮੁੱਖ ਵਾਕ ਨੇ ਜੋ ਬਾਬਾ ਸੁੰਦਰ ਜੀ ਨੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਸੁਣਾਏ। ਜਦੋਂ ਜੀਵ ਚੜ੍ਹਾਈ ਕਰ ਜਾਂਦਾ ਨਾ ਉਸ ਸਮੇਂ ਸਾਨੂੰ ਮਹਿਸੂਸ ਹੁੰਦਾ ਹੈ ਕਿ ਇਹ ਸਾਡੇ ਨਾਲੋਂ ਵਿਛੜ ਗਿਆ, ਉਹਦਾ ਵਿਛੋੜਾ ਫਿਰ ਜੀਆਂ ਨੂੰ ਪਰਿਵਾਰ ਨੂੰ ਪਰੇਸ਼ਾਨ ਕਰਦਾ। ਜਿੰਨਾ ਚਿਰ ਕੋਈ ਚੀਜ਼ ਕੋਲ ਹੁੰਦੀ ਹੈ ਉਹਦੀ ਅਹਿਮੀਅਤ ਨਹੀਂ ਜੀਵ ਨੂੰ ਪਤਾ ਲੱਗਦੀ, ਕਿਉਂਕਿ ਇੱਕ ਤਾਂ ਇਹ ਸੰਸਾਰ ਸਵਾਰਥਾਂ ਕਰਕੇ ਇੱਕ ਦੂਸਰੇ ਦੇ ਪ੍ਰਯੋਜਨ ਕਰਕੇ ਇੱਕ ਦੂਸਰੇ ਨਾਲ ਜੁੜਿਆ ਹੋਇਆ, ਔਰ ਜਿਹੜੇ ਗੁਰਸਿੱਖ ਹੈ ਨਾ ਉਹ ਸਾਧ ਸੰਗਤ ਜੀ ਕਿਸੇ ਪ੍ਰਯੋਜਨ ਕਰਕੇ ਨਹੀਂ ਕਿਸੇ ਨਾਲ ਜੁੜਦੇ, ਜਿੰਨਾ ਹੋ ਸਕੇ ਪਰਉਪਕਾਰ ਕਰਦੇ ਆ। ਜਿੰਨਾ ਘੱਟ ਜੀਵਨ ਹੁੰਦਾ ਨਾ ਸ਼ਾਇਦ ਸਾਧ ਸੰਗਤ ਜੀ ਉਹ ਬਹੁਤੇ ਪਾਪਾਂ ਤੋਂ ਹੀ ਬਚ ਜਾਂਦੇ। ਇਹ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਆਪਣੇ ਉਪਦੇਸ਼ ਵਿੱਚ ਐਸਾ ਫਰਮਾਉਂਦੇ ਹੈ ਕਿ ਭਾਈ ਜੇ ਜ਼ਿੰਦਗੀ ਸਤਸੰਗੀਆਂ ਵਾਲੀ ਨਹੀਂ, ਜੀਵਨ ਮਹਾਰਾਜ ਦੇ ਨਾਮ ਵਿੱਚ ਭਿੱਜਿਆ ਹੋਇਆ ਨਹੀਂ ਤੇ ਉਮਰਾਂ ਵਧੀਕ ਫਿਰ ਕੀ ਕਰਨੀਆਂ, ਕਿਉਂਕਿ ਵੱਡੀ ਆਰਜਾ ਫਿਰ ਜਨਮ ਹੈ ਹਰ ਸਿਉ ਸੰਗ ਨਾ ਗਹਿਆ। ਵੱਡੀ ਆਰਜਾ ਜੀਵਨ ਨਾਲ ਕੀ ਹੁੰਦਾ ਹੈ? ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਬਚਨ ਕਹੇ ਨੇ ਕਿ ਜਿਹੜਾ ਸੱਪ ਹੁੰਦਾ ਨਾ ਉਹਦੀ ਜਿੰਨੀ ਉਮਰ ਵੱਧਦੀ ਹੈ ਉੰਨੀ ਉਹਦੇ ਅੰਦਰ ਜ਼ਹਿਰ ਵੱਧ ਜਾਂਦੀ। ਜੇ ਆਪਣੀ ਜ਼ਿੰਦਗੀ ਅੰਦਰ ਵਾਹਿਗੁਰੂ ਜੀ ਦਾ ਪਿਆਰ ਹੀ ਨਹੀਂ ਪੈਦਾ ਕਰ ਸਕੇ, ਸਤਸੰਗਤ ਦਾ ਪ੍ਰੇਮ ਨਹੀਂ ਲੱਗਾ, ਬਾਣੀ ਦੇ ਪੜ੍ਹਨ ਦਾ ਨਿਯਮ ਨਹੀਂ ਬਣਿਆ ਸਤਸੰਗਤ ਜੀ, ਫਿਰ ਔਗੁਣਾਂ ਦੀ ਜ਼ਹਿਰ ਵੱਧ ਜਾਂਦੀ ਅੰਦਰ। ਉਹ ਵਧੀ ਹੋਈ ਉਮਰ ਸਗੋਂ ਬਹੁਤ ਜ਼ਿਆਦਾ ਜੀਵ ਨੂੰ ਭਟਕਾਉਂਦਾ ਹੈ ਮਨ, ਵਧੀ ਹੋਈ ਉਮਰ ਕਰਕੇ ਅੰਦਰ ਵਿਕਾਰਾਂ ਦੀ ਜ਼ਹਿਰ ਵੀ ਪ੍ਰਬਲ ਹੋ ਜਾਂਦੀ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਇਸੇ ਕਰਕੇ ਕਹਿੰਦੇ ਆ ਕਿ ਭਾਈ ਸਾਹ ਜਿੰਨੇ ਮਰਜ਼ੀ ਹੋਣ
ਵਸਿਆ ਹੋਵੇ ਉਹ ਜੀਵਨ ਸਫਲ ਹੈ। ਪਰ ਪ੍ਰਾਣੀ ਦੇ ਨਿਮਿਤ ਕੀਤੀ ਹੋਈ ਸੇਵਾ, ਪੜ੍ਹੀ ਹੋਈ ਬਾਣੀ, ਕਥਾ ਕੀਰਤਨ, ਇਹਦਾ ਫਲਾਦੇਸ਼ ਰੂਹ ਨੂੰ ਜ਼ਰੂਰ ਪ੍ਰਾਪਤ ਹੁੰਦਾ ਹੈ ਵੀ ਸਤਿਗੁਰੂ ਜੀ ਦਾ ਉਪਦੇਸ਼ ਹੈ, ਕਿਉਂਕਿ ਮਹਾਰਾਜ ਨੇ ਕਿਹਾ ਸਾਡੇ ਪਿੱਛੋਂ ਭਾਈ ਬਾਣੀ ਪੜ੍ਹਨੀ, ਕਥਾ ਕੀਰਤਨ ਕਰਨਾ। ਜੇ ਆਪਾਂ ਇਸ ਉੱਤੇ ਵੀ ਇਹ ਸ਼ੰਕਾ ਕਰੀਏ ਨਾ ਕਿ ਹੁਣ ਇੱਥੇ ਪੜ੍ਹੀ ਜਾਂਦੀ ਬਾਣੀ, ਇੱਥੇ ਹੁੰਦਾ ਕਥਾ ਕੀਰਤਨ, ਜੀਵ ਨੂੰ ਉੱਥੇ ਕਿਵੇਂ ਪ੍ਰਾਪਤ ਹੋ ਜਾਂਦਾ ਹੈ? ਸਤਿਸੰਗਤ ਜੀ, ਜੈਤ ਸ਼੍ਰੀ ਦੀ ਬਾਣੀ ਦੀ ਉਥਾਨਕਾ ਹੀ ਇਹ ਹੈ। ਗੁਰੂ ਸਾਹਿਬ ਨੇ ਕਿਹਾ ਕਿ ਭਾਈ ਇਹ ਵਿਛੜੀ ਹੋਈ ਰੂਹ ਦੀ ਕਲਿਆਣ ਕਰਨ ਵਾਸਤੇ ਸਮਰੱਥ ਹੈ, ਜਿਉਂਦਾ ਪੜ੍ਹੇਗਾ ਉਹਨੂੰ ਕਿਉਂ ਨਹੀਂ ਸਮਰੱਥਾ ਮੁਕਤੀ ਦੀ ਪ੍ਰਾਪਤ ਹੋਵੇਗੀ, ਉਹਨੂੰ ਕਿਉਂ ਨਹੀਂ ਇਹ ਸ਼ਾਂਤੀ ਦੇਵੇਗੀ? ਸਤਿਗੁਰੂ ਜੀ ਦੀ ਬਾਣੀ ਜੇ ਨਿਸ਼ਠਾ ਨਾਲ ਪੜ੍ਹੀਏ ਅਤੇ ਜਿਹਦੇ ਨਿਮਿੱਤ ਪੜ੍ਹ ਕੇ ਅਰਦਾਸ ਕਰੀਏ ਨਾ, ਉਹਨੂੰ ਉਹਦਾ ਫਲ ਜ਼ਰੂਰ ਪ੍ਰਾਪਤ ਹੁੰਦਾ। ਮੈਂ ਇਹਦਾ ਵਿਸਥਾਰ ਨਹੀਂ ਕਰਾਂਗਾ। ਤਾਂਤਰਿਕ ਸ਼ਕਤੀਆਂ ਜਿਹੜੀਆਂ ਨਾ ਉਹ ਵੀ ਅਸਰ ਕਰਦੀਆਂ ਦੂਰ ਤੱਕ, ਅਤੇ ਗੁਰੂ ਦਾ ਨਾਮ ਤਾਂ ਇੱਕ ਦੇਸੀ ਨਹੀਂ ਹੈਗਾ, ਇਹ ਤਾਂ ਸਰਵ ਦੇਸੀ ਹੈ। ਇਸ ਕਰਕੇ ਨਿਰੰਕਾਰ ਦੇ ਨਾਮ ਦੀ ਸ਼ਕਤੀ ਹਰ ਥਾਂ 'ਤੇ ਜਿਹੜੀ ਆ ਉਹ ਸਤਿਸੰਗਤ ਜੀ ਕਾਰਗਰ ਹੈ, ਪ੍ਰਸਿੱਧ ਹੈ। ਜਿੱਥੇ ਵੀ ਬੈਠ ਕੇ ਤੁਸੀਂ ਕਿਸੇ ਲਈ ਜਪਜੀ ਸਾਹਿਬ ਦਾ ਪਾਠ ਕਰ ਅਰਦਾਸ ਕਰੋਗੇ ਨਾ, ਉਹਨੂੰ ਉਸ ਬਾਣੀ ਦਾ ਫਲਾਦੇਸ਼ ਸਦਬੁੱਧੀ ਜ਼ਰੂਰ ਪ੍ਰਾਪਤ ਹੋਵੇ। ਕਈ ਵਾਰੀ ਵੇਖਦੇ ਹਾਂ ਕਿ ਬੱਚੇ ਕਿਸ ਹੱਦ ਤੱਕ ਵਿਗੜ ਜਾਂਦੇ ਹਨ, ਜਦੋਂ ਮਾਤਾ ਪਿਤਾ ਸਮਝਾਉਣ ਤੋਂ ਥੱਕ ਜਾਣ, ਫਿਰ ਚੰਗੇ ਗੁਰਮੁਖ ਮਾਤਾ ਪਿਤਾ ਕੀ ਕਰਦੇ ਆ ਕਿ ਮਹਾਰਾਜ ਹੁਣ ਤਾਂ ਤੇਰਾ ਹੀ ਆਸਰਾ ਹੈ, ਅਤੇ ਫਿਰ ਉਹ ਬਾਣੀ ਪੜ੍ਹਦੇ ਆ, ਆਪ ਬਾਣੀ ਪੜ੍ਹ ਕੇ ਉਹਦੇ ਨਿਮਿੱਤ ਅਰਦਾਸ ਕਰਦੇ। ਉਸ ਬਾਣੀ ਦੇ ਪ੍ਰਤਾਪ ਸਦਕਾ ਹੀ ਸਤਿਸੰਗਤ ਜੀ ਮਨ ਵਿਕਾਰਾਂ ਵੱਲੋਂ ਫਿਰ ਜਾਂਦਾ, ਔਗੁਣਾਂ ਵੱਲੋਂ ਹਟ ਜਾਂਦਾ। ਕੋਈ ਵਿਧ ਐਸੀ ਬਣਦੀ ਹੈ ਕਿ ਜਿਹਨਾਂ ਯਾਰਾਂ ਦੋਸਤਾਂ ਕਰਕੇ ਮਨ ਪ੍ਰਵਿਰਤ ਹੁੰਦਾ, ਵਿਕਾਰੀ ਹੋਇਆ ਹੁੰਦਾ, ਉਹ ਹੀ ਧੋਖਾ ਦੇ ਜਾਂਦੇ ਹੈ, ਸਾਥ ਛੱਡ ਜਾਂਦੇ ਹੈ, ਜ਼ਿੰਦਗੀ ਦੇ ਇਹ ਸੁੱਖ ਝੂਠੇ ਪ੍ਰਤੀਤ ਹੁੰਦੇ ਹੈ, ਅਤੇ ਮਨ ਸੱਚ ਸਰੂਪ ਦੇ ਅੰਦਰ ਜੁੜ ਜਾਂਦਾ ਹੈ। ਇਹ ਮੌਤ ਜੋ ਹੈ ਹਰੇਕ ਪ੍ਰਾਣੀ ਮਾਤਰ ਦੇ ਜੀਵਨ ਦਾ ਫੈਸਲਾ ਕਰਦੀ ਹੈ। ਸਤਿਗੁਰੂ ਜੀ ਕਹਿੰਦੇ ਨੇ, ਬਿਰਖੇ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ, ਅਸਤ ਅਦੋਤ ਭਇਆ ਉੱਠ ਚੱਲੇ, ਜਿਉਂ ਜਿਉਂ ਬਹੁਧ ਵਿਖਾਣੀਆਂ। ਜਿਸ ਜਿਸ ਤਰ੍ਹਾਂ ਸਤਿਸੰਗਤ ਦੀ ਉਮਰਾਂ ਜੀਵ ਦੀ ਪੁੱਗਦੀ ਹੈ, ਜਿਵੇਂ ਬਿਰਸ਼ ਦੇ ਥੱਲੇ ਪਕਸ਼ੀ ਰਹਿੰਦੇ ਹੈ, ਇਵੇਂ ਪਰਿਵਾਰ ਦੇ ਅੰਦਰ ਜੀਵ ਰਹਿੰਦੇ ਹੈ। ਕੋਈ ਕੌੜਾ ਬੋਲਦਾ, ਕੋਈ ਮਿੱਠਾ ਬੋਲਦਾ, ਪਰ ਜਿਸ ਜਿਸ ਤਰ੍ਹਾਂ ਆਯੂ ਸੰਪੂਰਨ ਹੁੰਦੀ ਹੈ ਨਾ, ਉਸ ਤਰ੍ਹਾਂ ਆਪੋ ਆਪਣੇ ਥਾਵੇਂ ਇਹ ਅਡਾਰੀਆਂ ਮਾਰਦੇ ਹੋਏ ਆਪੋ ਆਪਣੀ ਮੰਜ਼ਿਲ ਵੱਲ ਨੂੰ ਗਾਮਜਨ ਹੋ ਜਾਂਦੇ ਹੈ। ਗੁਰੂ ਸਾਹਿਬ ਜੀ ਨੇ ਭਾਈ ਬਘੇਲ ਸਿੰਘ ਜੀ ਦੇ ਨਿਮਿੱਤ ਕੀਤੀ ਹੋਈ ਅਰਦਾਸ 'ਤੇ ਜੋ ਸ਼੍ਰੀ ਮੁੱਖ ਵਾਕ ਦਿੱਤਾ, 15-20 ਮਿੰਟ ਆਓ ਆਪਾਂ ਆਖਰੀ ਅਰਥ ਦੀ ਸਰਵਣ ਕਰੀਏ, ਉਪਰੰਤ ਡਾਕਟਰ ਸਾਹਿਬ ਕੁਝ ਸਮਾਂ ਹਾਜ਼ਰੀ ਭਰੂਗੇ, ਪ੍ਰਬੰਧਕ ਸਿੰਘ ਪ੍ਰੋਗਰਾਮ ਦੱਸਣਗੇ। ਅੱਗੇ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਧਿਆਨ ਕਰਦੇ ਹੋਏ ਆਖੋ ਜੀ, ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀਓ, ਤਨਾਸਰੀ ਮਹਲਾ ਪੰਜਵਾਂ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ, ਦੀਨਾ ਬੰਧੂ ਸਤਿਗੁਰੂ ਜੀ, ਤਨਾਸਰੀ ਰਾਗ ਦੇ ਅੰਦਰ ਇਹ ਪਵਿੱਤਰ ਸ਼੍ਰੀ ਮੁੱਖ ਵਾਕ ਗਰੀਬ ਨੂੰ ਵਾਕ ਬਖਸ਼ਦੇ ਨੇ। ਤੁਮ ਦਾਤੇ ਠਾਕੁਰ ਪ੍ਰਤਪਾਲਕ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਭਾਈ ਨਿਸ਼ਚਾ ਆਪਣਾ ਪਰਮੇਸ਼ੁਰ ਦੇ ਉੱਪਰ ਐਸਾ ਰੱਖੋ ਕਿ ਮਹਾਰਾਜ ਆਪ ਜੀ ਸਭ ਦੀ ਪ੍ਰਤਪਾਲਣਾ ਕਰਨ ਵਾਲੇ ਹੋ, ਅਤੇ ਮੇਰੀ ਵੀ ਪ੍ਰਤਪਾਲਣਾ ਮਹਾਰਾਜ ਤੁਸੀਂ ਕਰੋ। ਕਿਉਂਕਿ ਆਪਣੇ ਜਦੋਂ ਮਨ ਦੇ ਅੰਦਰ ਇਹ ਨਿਸ਼ਚਾ ਹੁੰਦਾ ਹੈ ਕਿ ਮੇਰੀ ਪ੍ਰਤਪਾਲਣਾ, ਮੇਰੀ ਇਕੱਠੀ ਕੀਤੀ ਹੋਈ ਪ੍ਰਭੂਤੀ ਕਰ ਰਹੀ ਹੈ, ਮੈਂ ਆਪਣੀ ਸਮਝ ਨਾਲ ਜੋ ਕੁਝ ਕਮਾਇਆ ਤਾਂ ਮੇਰੀ ਪ੍ਰਤਪਾਲਣਾ ਹੋਈ, ਨਹੀਂ ਤਾਂ ਨਹੀਂ ਸੀ ਹੋਣੀ। ਸਤਿਗੁਰੂ ਜੀ ਕਹਿੰਦੇ, ਭਾਈ ਐਸਾ ਨਹੀਂ, ਇਹ ਸੰਸਾਰ ਨੂੰ ਸਭ ਨੂੰ ਰੋਜ਼ੀ ਮੇਰਾ ਵਾਹਿਗੁਰੂ ਦੇ ਰਿਹਾ ਹੈ,
ਜੋ ਠਾਕੁਰ ਦੇ ਅਰਥ ਆਖਰੀ ਅਰਥ ਹਨ ਸਤਸੰਗ ਜੀ, ਠਾ ਦਾ ਅਰਥ ਹੈ ਅਸਥਿਤ ਕਰਨ ਵਾਲਾ। ਇਸ ਪ੍ਰਕਾਰ ਜੋ ਸੰਸਾਰ ਦੇ ਅੰਦਰ ਪਾਲਣਾ ਕਰਨ ਵਾਲਾ ਹੈ, ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਉਤਪਤੀ ਕਰਨ ਵਾਲਾ ਹੈ, ਭਾਵ ਜਿਵੇਂ ਸਾਡਾ ਜਨਮ ਹੋਇਆ ਹੈ, ਅਤੇ ਫਿਰ ਸਤਸੰਗਤ ਜੀ ਲਾਇਤਾ ਕਰਨ ਵਾਲਾ ਹੈ, ਸੰਸਾਰ ਨੂੰ ਉਤਪਤ ਕਰਦਾ ਹੈ, ਉਹਦੀ ਪਾਲਣਾ ਕਰਦਾ ਹੈ, ਫਿਰ ਉਹਦਾ ਸੰਘਾਰ ਵੀ ਵਾਹਿਗੁਰੂ ਜੀ ਆਪ ਹੀ ਕਰਦੇ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਮਹਾਰਾਜ ਆਪ ਠਾਕੁਰ ਹੋ, ਮਾਲਕ ਹੋ ਅਤੇ ਸਭ ਦੀ ਪ੍ਰਤਪਾਲਣਾ ਕਰਨ ਵਾਲੇ ਹੋ। ਇਹ ਮੇਰੇ ਮਨ ਵਿੱਚ ਮਹਾਰਾਜ ਨਿਸ਼ਚਾ ਆ ਜਾਵੇ, ਐਸਾ ਭਰੋਸਾ ਆ ਜਾਵੇ। ਨਾਇਕ ਖਸਮ ਹਮਾਰੇ, ਨਾਇਕ ਆਪ ਸ਼ਬਦ ਦੇ ਸ਼੍ਰੋਮਣੀ ਹੋ, ਸਭ ਦੇ ਹੀ ਪ੍ਰੇਰਕ ਹੋ, ਅਤੇ ਮਹਾਰਾਜ ਸੱਚੇ ਪਾਤਸ਼ਾਹ ਐਸੀ ਕਿਰਪਾ ਕਰੋ ਕਿ ਮੈਨੂੰ ਪਤਾ ਲੱਗ ਜਾਵੇ ਕਿ ਆਪ ਜੀ ਹੀ ਸਭ ਦੇ ਖਸਮ ਮਾਲਕ ਹੋ। ਪ੍ਰਭ ਜੀਓ ਖਸਮਾਂ ਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਮਹਾਰਾਜ ਚੰਗੇ ਹਾਂ ਮਾੜੇ ਹਾਂ ਆਪਦੇ ਹਾਂ ਸੱਚੇ ਪਾਤਸ਼ਾਹ, ਸਾਨੂੰ ਇਹ ਨਿਸ਼ਚਾ ਆਵੇ ਮਨ ਦੇ ਅੰਦਰ। ਸਤਸੰਗਤ ਜੀ ਸਮਝਣ ਵਾਸਤੇ ਹੁੰਦਾ, ਪਿੰਜਰੇ ਦੇ ਵਿੱਚ ਪਿਆ ਹੋਇਆ ਤੋਤਾ ਮਹਾਤਮਾ ਨੂੰ ਪੁੱਛਦਾ ਕਿ ਮਹਾਰਾਜ ਤੁਸੀਂ ਕਹਿੰਦੇ ਹੋ ਕਿ ਇਹ ਵਾਹਿਗੁਰੂ ਮੰਤਰ ਦੇ ਜਾਪ ਨਾਲ ਬੰਧਨ ਟੁੱਟ ਜਾਂਦੇ ਆ ਜੰਮਣ ਮਰਨ ਦੇ, ਅਤੇ ਮੇਰਾ ਤਾਂ ਇਹ ਪਿੰਜਰਾ ਕਿਉਂ ਨਹੀਂ ਟੁੱਟਦਾ। ਕਹਿਣ ਲੱਗੇ ਹੇ ਤੋਤੇ, ਤੂੰ ਚੋਰੀ ਵਾਸਤੇ ਵਾਹਿਗੁਰੂ ਵਾਹਿਗੁਰੂ ਕਹਿਣਾ, ਤੂੰ ਇਸ ਚੋਰੀ ਦੇ ਖਾਣ ਵਾਸਤੇ ਹੀ ਰਾਮ ਦਾ ਨਾਮ ਬੋਲਦਾ, ਮੁਕਤ ਹੋਣ ਵਾਸਤੇ ਨਹੀਂ ਬੋਲਦਾ, ਨਿਸ਼ਚੇ ਦੇ ਸਹਿਤ ਨਹੀਂ ਬੋਲਦਾ। ਕਹਿਣ ਲੱਗਾ ਮਹਾਰਾਜ ਫਿਰ ਮੈਨੂੰ ਕੋਈ ਯੁਗਤੀ ਦਿਓ। ਕਹਿਣ ਲੱਗੇ ਅੱਛਾ, ਜਦੋਂ ਤੇਰਾ ਮਾਲਕ ਤੈਨੂੰ ਕੱਲ੍ਹ ਪਾਣੀ ਪਾਊ ਨਾ, ਉਸ ਸਮੇਂ ਤੂੰ ਅੱਖਾਂ ਮੀਟ ਕੇ ਅੰਦਰ ਹੀ ਨਾਮ ਦੇ ਵਿੱਚ ਜੁੜਿਆ ਰਹੀ, ਅੰਦਰ ਹੀ ਨਾਮ ਜਪੀ ਜਾਏ, ਹਿੱਲੀ ਨਾ ਬੋਲੀ ਨਾ। ਜਦੋਂ ਮਾਲਕ ਨੇ ਚੂਰੀ ਪਾਈ ਠੂਠੀ ਰੱਖੀ ਪਾਣੀ ਦੀ, ਬੋਲ ਗੰਗਾ ਰਾਮ ਰਾਮ ਰਾਮ, ਉਹ ਤੋਤਾ ਬੋਲੇ ਹੀ ਨਾ। ਉਹਨੇ ਵੇਖਿਆ ਕਿ ਤੋਤਾ ਸ਼ਾਇਦ ਮਰ ਗਿਆ, ਅਤੇ ਉਹਨੇ ਪਿੰਜਰੇ ਤੋਂ ਬਾਹਰ ਕੱਢ ਕੇ ਰੱਖ ਦਿੱਤਾ। ਜਦੋਂ ਬਾਹਰ ਕੱਢ ਕੇ ਰੱਖਿਆ, ਮਹਾਤਮਾ ਕਹਿੰਦੇ ਆ ਵੇਖ ਤੋਤੇ ਖੋਲ ਅੱਖਾਂ, ਤੇਰੇ ਦੁਆਲੇ ਪਿੰਜਰਾ ਹੈ। ਵੇਖਿਆ ਪਿੰਜਰਾ ਤਾਂ ਹੈ ਨਹੀਂ ਦੁਆਲੇ, ਹੁਣ ਉਡਾਰੀ ਮਾਰ ਕੇ ਉਸੇ ਸਮੇਂ ਉੱਡ ਗਏ। ਸਤਸੰਗਤ ਜੀ ਜਦੋਂ ਰਾਮ ਦੇ ਨਾਮ ਦਾ ਆਪਾਂ ਜਾਪ ਨਿਸ਼ਚੇ ਦੇ ਸਹਿਤ ਕਰਦੇ ਹਾਂ ਨਾ, ਉਦੋਂ ਸਾਡੇ ਸੰਸਾਰ ਦੇ ਬੰਧਨ ਟੁੱਟਦੇ ਆ। ਕੀ ਕਹਿੰਦੇ ਨੇ, ਕੂਮੀ ਜਲ ਮਾਹੇ ਤਨ ਤੇ ਸਵਾਹਰ ਪੰਖ ਖੀਰ ਤਨ ਨਾਹੀ। ਜਿਹੜੀ ਕੱਛੂ ਕੂਮੀ ਹੈ ਉਹ ਪਾਣੀ ਵਿੱਚ ਰਹਿੰਦੀ ਹੈ, ਉਹਦੇ ਸਰੀਰ ਨੂੰ ਖੰਭ ਨਹੀਂ ਲੱਗੇ ਕਿ ਆਪਣੇ ਬੱਚਿਆਂ ਵਾਸਤੇ ਚੋਗਾ ਲਿਆਵੇ, ਉਹਨੂੰ ਅਸਥਨ ਨਹੀਂ ਲੱਗੇ ਕਿ ਆਪਣੇ ਬੱਚਿਆਂ ਨੂੰ ਦੁੱਧ ਪਿਆਵੇ। ਮਹਾਰਾਜ ਸੱਚੇ ਪਾਤਸ਼ਾਹ ਨੇ ਉਹਦੀ ਨਿਗਾਹ ਵਿੱਚ ਇੰਨੀ ਸ਼ਕਤੀ ਪਾਈ ਹੈ ਕਿ ਵੇਖ ਕੇ ਆਪਣੇ ਬੱਚਿਆਂ ਦੀ ਪ੍ਰਤਪਾਲਣਾ ਕਰਦੀ ਹੈ। ਸੈਲ ਪੱਥਰ ਮਹਿ ਜੰਤ ਉਪਾਏ ਤਾਂ ਕਰ ਜਿਕ ਆਗਾ ਕਰਤਾ ਹੈਗਾ। ਖੁਸ਼ਕ ਪੱਥਰਾਂ ਵਿੱਚ ਵਾਹਿਗੁਰੂ ਨੇ ਜੀਵ ਪੈਦਾ ਕਰਕੇ ਉਹਨਾਂ ਦੀ ਰੋਜੀ ਉੱਥੇ ਦਿੱਤੀ ਹੈ। ਇਸਲਾਮ ਵਿੱਚ ਐਸਾ ਜ਼ਿਕਰ ਆਉਂਦਾ ਹੈ, ਕਹਿੰਦੇ ਕਿ ਮੂਸਾ ਪੈਗੰਬਰ ਨੇ ਕਿਹਾ, ਉਸਨੂੰ ਅੱਲਾਹ ਦਾ ਜਲਵਾ ਹੁੰਦਾ ਸੀ ਇੱਕ ਪਹਾੜੀ ਦੇ ਉੱਤੇ। ਕਹਿਣ ਲੱਗਾ ਕਿ ਮਹਾਰਾਜ ਤੁਹਾਡੇ ਕੋਲ ਇੰਨੀ ਜਿਹੜੀ ਹੈ ਉਹ ਕੰਮ ਕਾਰ ਹੈ, ਥੋੜ੍ਹਾ ਮੈਨੂੰ ਨਹੀਂ ਕੰਮ ਕਾਰ ਸੌਂਪੋ। ਕਹਿਣ ਲੱਗੇ ਕੀ ਤੈਨੂੰ ਕੰਮ ਕਾਰ ਕਰ ਸਕਦਾ ਤੂੰ, ਕਿ ਮਹਾਰਾਜ ਜੀਆਂ ਨੂੰ ਰੋਜੀ ਦੇਣ ਵਾਸਤੇ ਮੈਨੂੰ ਜਿਹੜੀ ਹੈ ਨਾ ਇਹ ਮਹਿਕਮਾ ਦਿਓ। ਇਹ ਸਮਝਣ ਵਾਸਤੇ ਹੁੰਦਾ ਕਿ ਪਰਮੇਸ਼ੁਰ ਕਿੱਦਾਂ ਸਮਰੱਥ ਹੈ। ਜਦੋਂ ਉਸਨੂੰ ਰੋਜੀ ਦੇਣ ਦਾ ਪ੍ਰਬੰਧ ਦਿੱਤਾ, ਇੱਕ ਤਾਂ ਕਹਿੰਦੇ ਉਹਨੇ ਸੂਰ ਨੂੰ ਰੋਜੀ ਨਹੀਂ ਦਿੱਤੀ, ਕਿ ਐਸਾ ਮੰਦ ਕਰਮੀ ਸੀ ਕਿ ਕਬਰ ਵਿੱਚੋਂ ਔਰਤ ਨੂੰ ਕੁੱਟ ਕੇ ਮੰਦ ਕਰਮ ਕਰ ਰਿਹਾ ਸੀ, ਉਹਨੂੰ ਉਹਨੇ ਰੋਜੀ ਨਹੀਂ ਦਿੱਤੀ। ਜਿਸ ਸਮੇਂ ਅਗਲੇ ਦਿਨ ਗਿਆ, ਖੁਦਾ ਦਾ ਜਲਵਾ ਨਹੀਂ ਹੋਇਆ। ਕਹਿਣ ਲੱਗਾ ਮਹਾਰਾਜ ਕੀ ਗਲਤੀ ਹੋ ਗਈ ਹੈ? ਕਹਿੰਦੇ ਤੂੰ ਡਿਊਟੀ ਨਹੀਂ ਪੂਰੀ ਨਿਭਾਈ। ਅੱਛਾ ਮਹਾਰਾਜ ਕੀ ਗੱਲ ਹੋਈ? ਕਹਿੰਦੇ ਸੂਰ ਨੂੰ ਤੂੰ ਰੋਜੀ ਨਹੀਂ ਦਿੱਤੀ ਅਤੇ ਇੱਕ ਮੰਦ ਕਰਮੀ ਨੂੰ ਰੋਜੀ ਨਹੀਂ ਦਿੱਤੀ। ਕਹਿਣ ਲੱਗਾ ਮਹਾਰਾਜ ਐਸੇ ਨਿਖੇਧ ਬੰਦੇ ਨੂੰ ਕੀ ਰੋਜੀ ਦੇਣੀ? ਅਕਾਲ ਪੁਰਖ ਵਾਹਿਗੁਰੂ ਦਾ ਇਹ ਸੰਦੇਸ਼ ਸੀ ਕਿ ਮੂਸੇ ਤੇਰਾ ਕੰਮ ਸਿਰਫ ਰੋਜੀ ਦੇਣਾ ਹੈ, ਇਹ ਨਹੀਂ ਵੇਖਣਾ ਕਿ ਕਰਮ ਕੌਣ ਕੀ ਕਰ ਰਿਹਾ ਹੈ। ਸਤਿਗੁਰੂ ਜੀ ਇਸੇ ਕਰਕੇ ਕਹਿੰਦੇ ਹਨ, ਦੁੱਖ ਦੇਖਤ ਹੈ ਪਰ ਦੇਤ ਨਾ ਹਾਰ। ਜਦੋਂ ਕੋਈ ਪਾਪ ਕਰਦਾ, ਮਹਾਰਾਜ ਬਾਂਹ ਫੜ ਕੇ ਤੇ ਨਹੀਂ ਨਾ ਰੋਕਦੇ, ਫਿਰ
अंदर ही संकेत आता है, वो शक्ति संकेत दिंदी है कि पाप है ये ना कर। पर उदो जीव कहता मैं कौन रोक सकता, शरीर दे बल करके हंकारी हो रहा है। जिस वक्त इस तरह अल्लाह ने अगों जवाब दिता है, कह लगा महाराज चंगा कल नू फिर मैं तुहानू पूछांगा। अपनी टोपी में एक कीड़ा लुका के लिया है, कह लगा महाराज तुसीं सब नू रोजी दिंदे? कहिंदे हाँ सब नू रोजी दिंदे। ते टोपी चो कीड़ा कढ़ के जिहड़ा सारे दिन का रखिया होया दिखालन लगा कि महाराज वेखो ये सवेर का मैं अपनी टोपी च रखे आ, इहनू कित्थों रोजी दित्ती है? कहिंदे उहदे मूँह विच चौलां दा दाणा वेख के मूसा हैरान हो गया, किधर दी इहनू रोजी आई? खुश्क पत्थरां दे अंदर कोई मार्ग नहीं है। पर असीं सोचदे हां कि जिहड़ी दिमागी सोच नाल गल हुंदी है ना उह ही सच है, जो शरीर कर सकदा उह ही सच है। पर सतगुरु जी की बाणी कहती है कि करण हार को किस अचरज ना है, वाहिगुरु वास्ते कुछ भी अश्चर्ज नहीं है। साढ़े शरीर की ताकत तो किड्डी वड्डी ताकत है गुरबाणी की, ये तो तुच्छ जी बुद्धि है, तुच्छ जी शरीर की ताकत है। सतगुरु जी कहते हैं भाई जिहड़ा मालक है ना वाहिगुरु, वो एक दिन ही सब दे सब जीआं की प्रतिपालना कर रहे हैं। किन्नियां कीड़ियां, किन्नियां शारकां, किन्नियां गटारां सब नू रोजी दे रहा है। थावां नाम ना जाणीए नावां केवल नाव, उन्हां थावां दे नाम ही नहीं पता जिथे उहदा वास है। सब दी प्रतपालना ते संभाल करदा है। नायक खसम हमारे महाराज आप जी नायक कहिंदे आ सतसंग जी आगू नू, सचे पातशाह जी महाराज आप जी साडे नायक आगू हो, श्रोमणी हो, खसम हो, मालक हो, ऐसा निश्चय गुरु साहब कहते भाई रखो परमेश्वर ते। निमख निमख तुम ही प्रतपाल हो, अख दे खोलन ते बंद करन दे समय नू निमख कहिंदे। महाराज इन्ने समय विच साडी संभाल करो कि साडे मन विच आप तो विछड़न वाला बुरा ख्याल नास्तक पुणे दा प्रगट ना होवे। हम बालक तुम्हारे तारे, असीं महाराज आप जी दे बालक बच्चे हाँ ते तुहाडे तारे आसरे ते हाँ। नानक बालक तुम मात पिता, महाराज असीं तुहाडे बालक हाँ, तुसीं साडे माता पिता दी न्याई हो। मुख नाम तुम्हारो खीरा, जिवें माता दे दुध का ही आसरा होंगे ना जन्मे हुए बच्चे। महाराज कहते इस तरह महाराज असी तुहाडे बालक छोटे बच्चे हाँ, तो तुहाडा जिहड़ा नाम है ना ये खीरा साडे वास्ते दुध है, ये मुख विच साडे दिओ अपना नाम, जिस करके सानू भी आधार आ जाए, क्योंकि बालक दे जीवन का आधार ही उस समय माता का दुध हुंदा। जां कोई भी पदार्थ जां किसी प्रकार दुध जिहड़ा दिता जांदा खाण नूं, कोई फीड दिती जांदी है, वह ही उहदा आसरा है बचण दा। ते महाराज सच्चे पातशाह जी कहिंदे ने कि महाराज सानूं अपने नाम दा आसरा देवो जी। जिहवा एक कवन गुण कहिया, असीं तां महाराज एक जीभा नाल आप जी दे गुण की कह सकदे हां। जन नानक भगत दर तुल ब्रह्म संसार एक जीह क्या वखाना है, महाराज एक जीभा की वख्यान कर सकती है? आप तो ब्रह्म दे तुल हो, परमेश्वर दे बराबर हो, गरीब नवाज बेसवा आप जी दे जेड़े वाहिगुरु जिहवा एक कवन गुण कही है, केड़े केड़े गुण आप जी दे महाराज एक जीभा नाल कहना करिए। बेसुमार बेअंत स्वामी, सुमार हुंदा गिणती, महाराज आप गिणती तो रहत, जिस चीज की गिणती कर ली उहदे तां फिर साध संगत जी सिरा लभ गया, अंत लभ गया। परमेश्वर की गिणती कोई नहीं कर सकता, बेसुमार है, फिर उहदा अंत कोई नहीं, सिरा कोई नहीं है, बेअंत है। मालक स्वामी जो है वह गिणतियां मिणतियां तो रहत है, उहदे स्वरूप का अंत नहीं है। तेरो अंत ना किन्ही नहीं है, महाराज ना तो आपका अंत देवी देवते पा सके, ना कोई दैत पा सके, ना कोई शक्तियां वाले मनुख पा सके, ना दिमागी तौर पर जो बड़े सियाने है वह भी आपका अंत नहीं पा सके। सच्चे पातशाह आप दे स्वरूप का जे प्राप्ति होंगी है तो वह प्रेम नाल प्राप्ति होंगी है, क्योंकि गुरु कलगीधर जी कहते हैं साच कहो सुन लिखो सबै
जिन प्रेम कियो तिन ही प्रभु पाय। प्रेम तो सखना जीव परमेश्वर नहीं प्राप्त कर सकता, चाहे किसी धर्म में ही उसका जन्म होया, अपने धर्म नू फॉलो करता होया जे प्यार दे शिखर नू प्राप्त कर गया ना तो उन्हों वो द्वारा जरूर प्राप्त होगा, क्योंकि परमेश्वर किसी का साथ संगत जी बै नहीं कराया हो। महाराज का सब दे सांझे है। साईं मियां मीर जी जे गुरु अर्जन साहब जी महाराज नू मत्था टेकदे सीगे ता शरा दे पक्के मुसलमाना ने शाहजहां नू शिकायत कर दिती कि वेखो एडे वड्डे पीर ने ते जे यही शरा तोड़नगे ते फिर मुसलमाना दे विच शरा किवें रहेगी। शाहजहां ने फिर साईं मियां मीर जी नू पुछिया सी कि साईं जी तुसीं ये अवग्या क्यों कीती है, एडे वड्डे इस्लाम दे पीर हो के आपने गुरु हरगोबिंद साहब दे चरणां ते मत्था क्यों टेकिया। साईं मियां मीर जी कहिंदे शाहजहां जो भी सजा तू मैनू देवे मैं कबूल करांगा, पर जदों मैं अमृत वेले अपनी नमाज अदा करदा ना ते जदों मैं अपनी दमकशी करके अल्लाह दे दरबार विच पहुंचदा मैनू उत्थे अल्लाह दी थावें गुरु हरगोबिंद साहब दा दर्शन हुंदा, ते जे मैं सतगुरु दा सामने प्रत्यक्ष दर्शन कर मत्था टेकिया मैं कोई शरा नहीं तोड़ी। वो सतसंगत जी ऐसियां झूठियां शरा दे बंधन तोड़ दिंदे आ, वह एक प्यार दे पुजारी बन जांदे। सचे पातशाह महाराज का स्पर्श मिलता ही प्यार नाल है। आप हैरान होवोगे गुरु गोबिंद सिंह सचे पातशाह महाराज का पवित्र दरबार विद्वाना नाल भरिया हुंदा सी, ते दुनिया का ऐसा कोई विद्वान नहीं होगा जिहड़ा गुरदेव की सभा विच बैठण वास्ते माण नहीं महसूस करता होवे। की मुसलमान की हिंदू सब सतगुरु के दरबार अंदर बैठते हुंदे सी। महाराज विद्वाना की कदर करते सी, गरीब नवाज सचे पातशाह जिन्हां जिन्हां नूं सतगुरु जी दे कोलों इह बख्शिशां प्राप्त होईआं प्यार दा रंग लग्गिआ, उन्हां नूं पता है कि सतगुरु जी दी गिणती मिणती नहीं कीती जा सकदी। महाराज सचे पातशाह बेअंत निरंकार दा रूप हन। विश्राम दे विच महाराज फरमाउंदे ने कोट पराद हमारे खंड हो। हुण इह बेनती करन रूप सतगुरु जी सानूं दसदे आ कि भाई गुरु सिखो परमेश्वर दे अगे उन्हों हाजर नाजर जान के ये बेनती करनी चाहिए, महाराज एक अपराध किया हो बख्शिया जा सकता। महाराज पता नहीं पिछले जन्म किन्ने अपराध किए हैं, क्योंकि कर्मा की फाही विच ही जीव संसार विच आउंदा है ते कर्मा का बता ही इतों चलिया जाता है, वासना नहीं ना मुकदी। महाराज दे अगे बेनती करिए सचे पातशाह करोड़ा ही अपराध किए असीं जिहड़े नहीं सी करन योग काम वह किए हैं, उन्होंने महाराज तुसी खंड सकते हो, तुसी नाश कर सकते हो, कोई होर नहीं महाराज साडे कीते पापा नू नाश कर सकदा। अलग विधि समझाओ। जिवें माता पिता अनेक तरीकों नाल अपने बच्चे नू समझाउंदे आ, अनेक विधि अनेक विधियां नाल तरीकों नाल बच्चा भुल करदा है ना, बारहों कोई साथ संगत जी जिहड़े देखदे आ उह तां साथ छड्ड जांदे आ कि इह तां भाई अवगुणहार है, इह तां पापी जीव है, इहदा सुभाअ नहीं ठीक, इह तामसी है, क्रोधी है, छड्ड जांदे जी। पर माता पिता तां फिर भी प्यार करदे हुए चंगा गुण दिंदे आ, चंगी शिक्षा दिंदे आ। इस तरह महाराज असीं हाँ तां क्रोधी, हाँ तां महाराज बड़े ही भैड़े सुभाव वाले, पर आप माता पिता की न्याई बख्शेंद हो। महाराज कृपा करके सानू समझाओ, अपनी सिक्ख्या अपनी कृपा करके मत देवो जी। हम अज्ञान अलप मत थोरी। निम्रता सहित बेनती करनी चाहिए है, जिन्ना चिर यह होंगे कि मैनू बड़ा ज्ञान है, मैनू बड़ा पता है, उन्ना चिर साध संगत जी फिर राह ही बंद होया रहा गुरु जी के ज्ञान के प्राप्त होने का। ज्ञान नहीं प्राप्त होंदा, महाराज मैं अज्ञानी हाँ सचे पातशाह, ते मेरी मत भी बड़ी थोड़ी है, अल्प दा अर्थ भी होंदा बहुत तुच्छ है मत। महाराज हुणे सुणदा उठ के भुल जांदा, चेता ही नहीं रहिंदा, क्योंकि जदों किते अंतम संस्कार ते जाइए ना जिन्ना उदों वैराग हुंदा है, घर आया ते उन्ना वैराग नहीं रहिंदा, ये समय दा प्रभाव हुंदा। बाबा बुढ़ा साहब जी के अंतम संस्कार समय भी
ਸਿੱਖ ਸੰਗਤਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪੁੱਛਿਆ ਸੀ ਕਿ ਮਹਾਰਾਜ ਇਹ ਜਦੋਂ ਉੱਥੇ ਸੰਸਕਾਰ ਹੋ ਰਿਹਾ ਸੀ ਮਹਾਰਾਜ ਉਦੋਂ ਤੇ ਸਾਹਮਣੇ ਸ਼ੀਸ਼ ਤੇ ਕਲਗੀਆਂ ਦਿਸਦੀਆਂ ਸੀ ਤੇ ਮਹਾਰਾਜ ਜਦੋਂ ਹੁਣ ਨਗਰ ਆ ਗਏ ਆ ਤੇ ਕਿਸੇ ਵੀ ਸ਼ੀਸ਼ ਤੇ ਕਲਗੀ ਨਹੀਂ ਦਿਸਦੀ, ਕੇਵਲ ਤੁਹਾਡੇ ਹੀ ਦਿਸ ਰਹੀ ਹੈ, ਇਹਦਾ ਕੀ ਕਾਰਨ ਹੈ? ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਕਿਹਾ, ਸਿੱਖੋ ਜਦੋਂ ਚਿਖਾ ਬਲ ਰਹੀ ਸੀ ਨਾ ਉਦੋਂ ਸਭ ਨੂੰ ਸੰਸਾਰ ਮਿੱਥਿਆ ਦਿਸ ਰਿਹਾ ਸੀ, ਉਦੋਂ ਸਭ ਦਾ ਮਨ ਵਿਰਾਗ ਵਿੱਚ ਸੀ ਕਿ ਸੰਸਾਰ ਝੂਠ ਹੈ, ਸਰੀਰ ਤਿਆਗ ਕੇ ਚਲੇ ਜਾਣਾ ਹੈ, ਨਹੀਂ ਰਹਿਣਾ ਇਸ ਸੰਸਾਰ ਦੇ ਅੰਦਰ, ਤੇ ਵੈਰਾਗ ਰੂਪੀ ਕਲਗੀਆਂ ਸਭ ਦੇ ਸ਼ੀਸ਼ ਤੇ ਝੂਲ ਰਹੀਆਂ ਸੀ। ਜਦੋਂ ਸੰਸਕਾਰ ਤੋਂ ਉਪਰੰਤ ਨਗਰ ਨੂੰ ਮੁੜੇ ਆ, ਫਿਰ ਘਰ ਦੇ ਉਹੋ ਹੀ ਕੰਮ ਚੇਤੇ ਆ ਗਏ, ਅਮੋਹ ਮਮਤਾ ਦੇ ਵਿੱਚ ਫਿਰ ਉਹੋ ਹੀ ਖਿਆਲ ਉੱਠਣ ਲੱਗ ਪਏ ਆ, ਮਹਾਰਾਜ ਆਪਦੇ ਕਿਉਂ ਦਿਸਦੀ ਹੈ? ਸੱਚੇ ਪਾਤਸ਼ਾਹ ਕਹਿੰਦੇ, ਗੁਰਸਿੱਖੋ ਸਾਨੂੰ ਮੌਤ ਸਦਾ ਹੀ ਚੇਤੇ ਰਹਿੰਦੀ। ਇਹ ਗਰੀਬ ਨਿਵਾਸ ਸੱਚੇ ਪਾਤਸ਼ਾਹ ਸਾਨੂੰ ਸਿੱਖਿਆ ਦਿੰਦੇ ਹੈ ਕਿ ਭਾਈ ਜੇ ਆਪਣੀ ਮਤ ਦਾ ਅਹੰਕਾਰ ਕਰੀਏ ਤੇ ਗੁਰੂ ਦੀ ਮਤ ਨਹੀਂ ਪ੍ਰਾਪਤ ਹੋਣੀ, ਜੇ ਆਪਣੇ ਗਿਆਨ ਦਾ ਅਹੰਕਾਰ ਕਰੀਏ ਮੈਨੂੰ ਬੜੀ ਸਮਝ ਹੈ, ਗੁਰੂ ਕੀ ਸਮਝ ਨਹੀਂ ਪ੍ਰਾਪਤ ਹੁੰਦੀ। ਅਰਦਾਸ ਇਹ ਕਰੀਏ ਮਹਾਰਾਜ, ਹਮ ਅਗਿਆਨ ਅਲਪ ਮਤ ਥੋੜੀ, ਮਹਾਰਾਜ ਮੇਰੀ ਮਤ ਥੋੜੀ ਹੈ, ਅਲਪ ਤੁੱਛ ਹੈ, ਅਗਿਆਨੀ ਹੈ ਸੱਚੇ ਪਾਤਸ਼ਾਹ, ਕੁਝ ਵੀ ਸਮਝ ਨਹੀਂ ਲੱਗਦੀ, ਜਿੰਨਾ ਕੁਝ ਸੁਣਦਾ ਉਹਨੂੰ ਭੁੱਲ ਹੀ ਜਾਂਦਾ, ਬਾਕੀ ਸਭ ਕੁਛ ਚੇਤੇ ਰਹਿੰਦਾ, ਬੱਚੇ ਨੂੰ ਭੁੱਲਦੇ, ਮਾਇਆ ਨਹੀਂ ਭੁੱਲਦੀ ਕਿੰਨੀ ਹੈ, ਪਦਾਰਥ ਨਹੀਂ ਭੁੱਲਦੇ, ਘਰ ਦੇ ਰੱਖੇ ਹੋਏ ਸਮਾਨ ਨਹੀਂ ਵਿਸਰਦੇ, ਮਹਾਰਾਜ ਉੱਧਰ ਮੇਰੀ ਬਿਰਤੀ ਲੱਗੀ ਹੋਈ ਹੈ, ਪਰ ਆਪਦੇ ਨਾਮ ਵੱਲੋਂ ਮੈਂ ਅਗਿਆਨੀ ਹਾਂ, ਤੁਹਾਡੀ ਬਾਣੀ ਦੇ ਪੜ੍ਹਨ ਵੱਲੋਂ ਮੈਂ ਅਗਿਆਨੀ ਹਾਂ, ਮਹਾਰਾਜ ਇਹ ਨਹੀਂ ਮੈਥੋਂ ਪੜ੍ਹੀ ਜਾਂਦੀ, ਇਹ ਨਹੀਂ ਮੈਨੂੰ ਸਮਝ ਲੱਗਦੀ, ਕਿਉਂਕਿ ਪਿਆਰ ਨਾ ਲੱਗਿਆ ਹੋਣ ਕਰਕੇ ਉੱਧਰੋਂ ਗਿਆਨ ਤੁਰਦਾ ਹੀ ਨਹੀਂ, ਚੇਸ਼ਟਾ ਹੀ ਨਹੀਂ ਜਾਗਦੀ, ਅਤੇ ਅਰਦਾਸ ਹੀ ਕਰਨੀ ਚਾਹੀਦੀ ਹੈ ਨਿਮਰਤਾ ਨਾਲ, ਸੱਚੇ ਪਾਤਸ਼ਾਹ ਮੇਰੇ ਕੋਲ ਐਸੀ ਬੁੱਧੀ ਹੈ ਨਹੀਂ ਕਿ ਜਿਹਦੇ ਨਾਲ ਮੈਂ ਆਪਦੇ ਗਿਆਨ ਨੂੰ ਸਮਝ ਸਕਾਂ। ਤੁਮ ਆਪਨ ਬਿਰਦ ਰਖਾਵਹੁ, ਮਹਾਰਾਜ ਮੈਂ ਤਾਂ ਇਹ ਜਾਣ ਕੇ ਸ਼ਰਨ ਪੈ ਗਿਆ ਆ ਕਰਕੇ ਕਿ ਆਪਦਾ ਬਿਰਦ ਹੈ, ਬਿਰਦ ਦਾ ਅਰਥ ਹੁੰਦਾ ਸੁਭਾਅ, ਮਹਾਰਾਜ ਤੁਹਾਡਾ ਸੁਭਾਅ ਇਹ ਹੈ ਕਿ ਤੁਸੀਂ ਜਿਹੜਾ ਵੀ ਸ਼ਰਨ ਪੈ ਜਾਂਦਾ ਉਹਨੂੰ ਕੰਠ ਲਾ ਲੈਂਦੇ ਹੋ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਉਹ ਬਿਰਦ ਸਵਾਮੀ ਸੰਦਾ, ਆਪਣਾ ਬਿਰਦ ਜਾਣ ਕੇ ਰੱਖ ਲਓ ਸੱਚੇ ਪਾਤਸ਼ਾਹ, ਮੇਰੀ ਤੇ ਕੋਈ ਕਰਤੂਤ ਨਹੀਂ ਰੱਖਣ ਵਾਲੀ, ਕਿਉਂਕਿ ਸੁਭ ਗੁਣਾਂ ਵਾਲੇ ਗੁਰਸਿੱਖਾਂ ਦੀ ਆਪ ਮਾਰਾ ਸੰਭਾਲ ਕਰਦੇ ਹੋ, ਆਪਦੇ ਘਰ ਦਾ ਨਾਮ ਰਸੀਏ ਗੁਰਸਿੱਖ, ਏਡੀ ਏਡੀ ਕਮਾਈ ਵਾਲੇ, ਮਿੱਠਾ ਬੋਲਣ ਵਾਲੇ, ਨਿਮਰਤਾ ਵਿੱਚ ਰਹਿਣ ਵਾਲੇ, ਮਹਾਰਾਜ ਉਹ ਆਪਦੇ ਦਰਬਾਰ ਦੀ ਸੋਭਾ ਬਣਾਉਂਦੇ ਹੈ, ਮਹਾਰਾਜ ਮੈਨੂੰ ਹੰਕਾਰੀ ਨੂੰ ਵੀ ਰੱਖ ਲਓ, ਮੈਨੂੰ ਕ੍ਰੋਧੀ ਨੂੰ ਵੀ ਮਹਾਰਾਜ ਬਖਸ਼ ਲਓ, ਉਹਨਾਂ ਦੇ ਪਿੱਛੇ ਸੱਚੇ ਪਾਤਸ਼ਾਹ ਤੁਮ ਆਪਣ ਬਿਰਦ ਰਖਾ ਲਓ, ਆਪਣਾ ਬਖਸ਼ਿੰਦ ਬਿਰਦ ਜਾਣ ਕੇ ਸੱਚੇ ਪਾਤਸ਼ਾਹ ਮੈਨੂੰ ਬਖਸ਼ ਲਓ, ਬਖਸ਼ੇ ਜਾਣ ਵਾਲਾ ਤਾਂ ਮੈਂ ਨਹੀਂ ਹਾਂ, ਇਹ ਸਾਧ ਸੰਗਤ ਦੀ ਅਰਦਾਸ ਹੈ, ਚਾਹੇ ਕਿ ਆਪਾਂ ਆਪਣੇ ਲਈ ਸਮਝ ਲਈਏ ਅਤੇ ਚਾਹੇ ਵਿਛੜੀ ਰੂਹ ਦੀ ਯਾਦ ਵਿੱਚ ਜੁੜੇ ਹੈ ਉਹਦੇ ਲਈ ਸਮਝ ਲਈਏ, ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਨੀ ਚਾਹੀਦੀ, ਮਹਾਰਾਜ ਸਾਡੇ ਕੰਮ ਬਖਸ਼ੇ ਜਾਣ ਵਾਲੇ ਨਹੀਂ ਪਰ ਤੁਹਾਡਾ ਬਿਰਦ ਬੜਾ ਵੱਡਾ ਬਖਸ਼ੇ ਜਾਣ ਵਾਲਾ ਹੈ। ਡਾਕਟਰ ਭਾਈ ਵੀਰ ਸਿੰਘ ਸਾਹਿਬ ਜੀ ਦੇ ਜੀਵਨ ਵਿੱਚ ਬਚਨ ਆਉਂਦਾ ਹੈ, ਸਮਾਪਤੀ ਕਰਾਂਗਾ, ਅਖੀਰਲੀਆਂ ਪੰਕਤੀਆਂ ਚੱਲ ਰਹੀਆਂ ਨੇ। ਡਾਕਟਰ ਸਾਹਿਬ ਦੇ ਨਾਲ ਇੱਕ ਪੜ੍ਹਦਾ ਹੁੰਦਾ ਸੀ ਕੋਈ ਗੁਰਮੁਖ ਪਿਆਰਾ, ਪਰ ਉਹ ਕੰਮ ਨਹੀਂ ਸੀ ਚੰਗੇ ਕਰਦਾ ਅਤੇ ਅੰਤ ਦੇ ਸਮੇਂ ਉਹਨੂੰ ਬਹੁਤ ਸਰੀਰ ਵਿੱਚ ਵਾਧਾ ਪੈਦਾ ਹੋਈ, ਦੁੱਖ ਤਕਲੀਫ ਬਿਮਾਰੀਆਂ ਬੜੀਆਂ ਅਤੇ ਬੜਾ ਹੀ ਉਹ ਕਸ਼ਟ ਦੇ ਸਹਿਤ ਮੰਜੇ 'ਤੇ ਪਿਆ ਰਹਿੰਦਾ। ਭਾਈ ਸਾਹਿਬ ਦੀ ਮਹਿਮਾ ਸੁਣੀ ਉਹਨੇ ਚਿੱਠੀ ਲਿਖ ਦਿੱਤੀ ਕਿ ਭਾਈ ਸਾਹਿਬ ਜੇ ਤੁਹਾਨੂੰ ਤਰਸ ਆਵੇ ਮੇਰੇ ਗਰੀਬ 'ਤੇ ਤਾਂ ਕਿਤੇ ਮੈਨੂੰ ਦਰਸ਼ਨ ਹੀ ਦੇ ਦਿਓ। ਭਾਈ ਸਾਹਿਬ ਜੀ ਗਏ ਉਹ ਚਿੱਠੀ ਪੜ੍ਹ ਕੇ, ਪਰ ਉਪਕਾਰੀ ਸੀ, ਨਹੀਂ ਤਾਂ ਹਰੇਕ ਮਨੁੱਖ ਸੋਚਦਾ ਮੈਂ ਕਿੱਥੇ ਚੱਲਿਆ ਅਤੇ ਉੱਥੇ ਲਾਭ ਕੀ ਹੋਊਗਾ, ਮਿਲਣਾ ਕੀ ਹੈ ਮੈਨੂੰ ਉੱਥੇ। ਪਰ ਗੁਰਮੁਖ ਪਿਆਰੇ ਜਿਹੜੇ ਹੁੰਦੇ ਪਰ ਉਪਕਾਰੀ, ਉਹ ਪਰ ਉਪਕਾਰ ਕਰਨ ਲਈ ਤੁਰ ਪੈਂਦੇ। ਭਾਈ ਸਾਹਿਬ ਚਲੇ ਗਏ, ਜਦੋਂ ਗਏ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੁੰਦੇ ਸੀ, ਕੰਠ ਸੀ ਉਹਨਾਂ ਨੂੰ ਸੁਖਮਨੀ ਸਾਹਿਬ, ਬੜਾ ਉੱਚਾ ਜੀਵਨ ਭਾਈ ਵੀਰ ਸਿੰਘ ਸਾਹਿਬ ਜੀ ਦਾ ਹੋਇਆ ਅਤੇ ਉਹਨਾਂ ਨੇ ਜਾਣ ਕਰਕੇ, ਹੁਣ ਇਹ ਕੁਦਰਤੀ ਸੀ ਜਿੱਥੇ ਬਾਣੀ ਹੁੰਦੀ ਉੱਥੇ ਦੁੱਖ ਨਹੀਂ ਰਹਿੰਦਾ, ਬਾਣੀ ਦੇ ਪ੍ਰਤਾਪ ਕਰਕੇ ਉਹਨੂੰ ਚੈਨ ਆਇਆ, ਸੁੱਖ ਆਇਆ। ਭਾਈ ਸਾਹਿਬ ਬੈਠੇ ਰਹੇ, ਤੁਰਨ ਲੱਗਾ, ਜਦੋਂ ਭਾਈ ਸਾਹਿਬ ਤੁਰਨ ਲੱਗੇ ਆਪ, ਉਹ ਕਹਿੰਦਾ ਮਹਾਰਾਜ ਮੇਰੇ ਕੋਲ ਹੀ ਬਹੋ, ਕਹਿੰਦੇ ਅਸੀਂ ਇਸ ਤਰ੍ਹਾਂ ਫਿਰ ਕਿੰਨਾ ਚਿਰ ਤੇਰੇ ਕੋਲ ਰਹਾਂਗੇ। ਮਹਾਰਾਜ ਜਿੰਨਾ ਚਿਰ ਤੁਸੀਂ ਕੋਲ ਬਹਿੰਦੇ ਹੋ ਸੁੱਖ ਬੜਾ ਮਿਲਦਾ ਹੈ, ਤੁਸੀਂ ਕੋਲੋਂ ਉੱਠ ਕੇ ਤੁਰੇ ਹੋ ਪੀੜਾ ਫਿਰ ਹੋਣ ਲੱਗ ਪਈ ਹੈ। ਰੋਂਦਾ ਹੋਇਆ ਕਹਿਣ ਲੱਗਾ ਕਿ ਭਾਈ ਸਾਹਿਬ ਮੈਂ ਬਖਸ਼ਿਆ ਜਾਊਂਗਾ, ਜਿਨ੍ਹਾਂ ਨੂੰ ਨਿਸ਼ਚਾ ਹੁੰਦਾ। ਭਾਈ ਸਾਹਿਬ ਕਹਿਣ ਲੱਗੇ, ਦੱਸ ਵੀ ਪ੍ਰੇਮੀ ਆ, ਤੇਰੇ ਪਾਪ ਵੱਡੇ ਆ ਜਾਂ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਵੱਡੀ ਹੈ?
तुम आपन बिरद रखावो। क्या महाराज मैं की दस सकता है, पाप ही कीते सारी उम्र। कहन लगे प्रेमिया तेरे कीते पाप एक बूंद की न्याई है, गुरु नानक साहब की बख्शिश समुद्र की न्याई। जे निश्चा कर लेंगा ना सतगुरु तेन बख्श देंगे। भाई साहब के जीवन में गुरमुख सिक्ख्या लिखा गया है कि भाई साहब न रात फिर सुपना आया सी, नाम अभ्यासिया की अपनी कमाई का साध संगत जी और तजर्बा भाई साहब ने लिखा गया। कहते कि रात सुपना आया जो हरिमंदर साहब मत्था टेक के दुख भंजनी बेरी साहब के थले गए इनान करते निजम नाल, अजे तक गए नहीं पर सुपना वेख रहे थे कि वह प्रेमी वो बेरी के उत्ते बेर खा रहे। तो भाई साहब ने कहता भाई साहब इसे बड़ा आनंद और बेर खाना आओ तुम नहीं छको। भाई साहब कहते छक भाई प्रेमी असं तो रोज छकते हैं। इन्ना वचन होया तो सुपना टुट गया। भाई साहब ने अगले दिन अपना नौकर भेजा वो पिंडों पता किया कि ठीक रात 12 बजे वो चढ़ाई कर गया से जो भाई साहब को सुपना आया। जो महाराज के चरण पकड़ लिए ना कि महाराज हम थोड़े तो बिना मेरा कोई होर है नहीं, फिर महाराज साढ़े औगण नहीं वेखते, साढ़े पाप नहीं वेखते कि किन्ने पाप किए हैं किन्ने औगण किए हैं। ये निश्चय कर लिए कि महाराज हम थोड़े तो बिना कोई बख्शन वाला नहीं, तुम आपन बिरद रखावो। मेरी तो कोई महाराज है नहीं कि कोई शुभ गुण होवे कोई भगती होवे चंगा कर्म होवे, तुसी अपना तस करके मेनू रख लो बख्श लो। तुम्हारी शरण तुम्हारी आसा, महाराज मेनू आप दी शरण ही है होर कोई आसरा नहीं, ते आस भी आप जी दी है। क्योंकि जो शरीर भी जवाब दे जांदा है ना गोडे खराब हो जाते अखां दी जोत घट जाती है, सुन सुन रीने कन कन भी जवाब देन लग पैंदे है, उदों धार निकलती है। महाराज हुण तेरा ही आसरा ही, जवानी विच तां शरीर दा ही मान नहीं मुकदा, सचे पातशाह तुम्हारी तुम्हारी आसा तुहाडी ही महाराज हुण आस है। कृपा करके महाराज अपना आसरा दिओ, आपदी आस महाराज हिरदे विच पक्की कर दिओ। तुम ही सज्जन सोहेले, आप ही महाराज सुखदाई सज्जन हो सचे पातशाह सुख दे देण वाले। राखो राखन हार दयाला, हे दयालु परमेश्वर आप रखिया करन वाले रखण हार हो, ते कृपा करके महाराज ऐसी बख्शिश करो। नानक घर के बोले, महाराज सानू अपने घर दे गुलाम बना लो सचे पातशाह। जिहड़ा गुलाम हुंदा वह साध संगत जी खरीदया हुंदा, मुल खरीदी लाला गोला, उहदा फिर साध संगत जी अगों कोई इच्छा नहीं हुंदी, कोई होर उहदी मंग नहीं हुंदी, यही मंग होंगी है कि मालक की आग्या में चलना। सच्चे पातशाह मैं तुहाडी आग्या का पालन करा, बस मेरी यही इच्छा है। रख रखन हार दे अल्लाह, जे दयालु आप नूं दया पई है ये जान के मैनू रख लो कि मैं आपका गोला ही हाँ, तुहाडा दास हाँ सेवक हाँ। इउं बेनतियां करिए ते सत संगत जी फिर लोक सुखी ते परलोक सवेले हो जाईदा। भाई बघेल सिंह जी उन्हां दे निमित सहज पाठ होया, कुदरत परमेश्वर दी कि सिंह साहब जी ने आप शुद्ध बाणी पढ़ के भाई सुरिंदर सिंह जी ने सहज पाठ कीते है, तो सच्चे पातशाह जी महाराज ने रहमत की है। कथा कीर्तन के दीवान सजे हैं, डॉक्टर साहब उचेचे तौर पर आए हैं, केवल होर 25-30 मिनट आपने प्यार का सबूत देना फिर समाप्ति है तकरीबन। आओ दो पंक्तियां पढ़ के फतेह बुलाइए जी। तुम्हारी शरण तुम्हारी आसा, तुम ही सजन सोहेले, राखो राखन हार दयाला, नानक घर के गोले। वाहिगुरु जी का खालसा, वाहिगुरु जी की फतेह। आप जी सिंह संगत जी जंगवीर सिंह पासों मुख वाक की व्याख्या सरवण कर रहे सन। सो भाई साहब उन्हों का बहुत बहुत धन्यवाद। सो मैं बेनती करा डॉक्टर अमरजीत सिंह जी नूं कि वह आके स्टेज पर अद्धे घंटे वास्ते आप जी नाल विचार सांझे करन, और उन्हों तो उपरंत मैं बेनती करांगा भाई अमरदीप सिंह जी कुछ एक विचार सांझिया करनगे। सतसंग जी माफ़ करना, समा काफ़ी उपर हो गया है, एकाग्रता जरूर बख्शो, कुछ कमेंट होर। सो बोलना चो मैं देखे मां, वाहिगुरु जी का खालसा वाहिगुरु जी की फतेह।
ਫਰੀਦਾ ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ ਜੋ ਮਨ ਚਿੱਤ ਨਾ ਚੇਤੇ ਸਨ ਸੇ ਗਾਲੀ ਰੱਬ ਕੀਆਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜੇ ਬੈਠੇ ਸਤਿਗੁਰੂ ਜੀ ਦਾ ਆਪਣਾ ਆਪਾ ਗੁਰੂ ਖਾਲਸਾ ਸਾਧ ਸੰਗਤ ਜੀਓ, ਅੱਜ ਦਾ ਇਹ ਵਿਸ਼ੇਸ਼ ਦੀਵਾਨ ਬੇਟਾ ਬਘੇਲ ਸਿੰਘ ਜਿਹੜੇ ਲਗਭਗ ਇੱਕ ਸਾਲ ਪਹਿਲਾਂ ਸਾਨੂੰ ਵਿਛੋੜਾ ਦੇ ਗਏ ਸਨ, ਉਹਨਾਂ ਦੀ ਯਾਦ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਗੁਰਬਾਣੀ ਕੀਰਤਨ ਦੀ ਅਸੀਸ ਅਤੇ ਭਾਈ ਸਾਹਿਬ ਭਾਈ ਜੰਗਵੀਰ ਸਿੰਘ ਜੀ ਨੇ ਗੁਰਮਤ ਸਿਧਾਂਤ ਸਿੱਖ ਇਤਿਹਾਸ ਅਤੇ ਦੁਨੀਆ ਦੇ ਅੰਦਰ ਜਿਉਣ ਅਤੇ ਮਰਨ ਦਾ ਕਾਨਸੈਪਟ ਅਤੇ ਜੀਵਨ ਦਾ ਅਸਲ ਮਨੋਰਥ ਇਸ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਬਿਆਨ ਕੀਤੇ। ਅੱਜ ਦੇ ਇਸ ਦੀਵਾਨ ਵਿੱਚ ਬੜੇ ਦੂਰ ਦੁਰਾਡਿਓਂ ਸਾਡੇ ਪੰਥਕ ਰਿਪ੍ਰਜੈਂਟੇਟਿਵ ਆਏ ਨੇ, ਵਾਸ਼ਿੰਗਟਨ DC ਤੋਂ, ਨਿਊਯਾਰਕ ਤੋਂ, ਹਿਊਸਟਨ ਤੋਂ, ਸਾਡੇ ਕਲਾਮਾਜ਼ੂ ਤੋਂ, ਅਤੇ ਜ਼ਾਹਰ ਹੈ ਰਿਸ਼ਤਾ ਪੰਥ ਪਰਿਵਾਰ ਦੇ ਭਾਈ ਸੰਤੋਖ ਸਿੰਘ, ਭੈਣ ਜੀ ਪਰਮਜੀਤ ਕੌਰ, ਜਦੋਂ ਉਹ ਇਸ ਅਮਰੀਕਾ ਦੀ ਧਰਤੀ 'ਤੇ ਆਏ ਉਦੋਂ ਵੀ ਪਹਿਲੀ ਫੇਰੀ ਭਾਈ ਸੰਤੋਖ ਸਿੰਘ ਜੀ ਦੀ ਮਾਤਾ ਗੁਜਰੀ ਸਹਾਰਾ ਟਰੱਸਟ ਜਿਹੜਾ ਇਸ ਆਸ਼ੇ ਨਾਲ ਸੀ ਕਿ ਸਾਡੇ ਸੰਘਰਸ਼ ਵਿੱਚ ਜਿਨ੍ਹਾਂ ਯੋਧਿਆਂ ਨੇ ਆਪਣਾ ਆਪ ਕੁਰਬਾਨ ਕੀਤਾ ਉਹਨਾਂ ਦੇ ਸਾਹਮਣੇ ਪੰਥਕ ਘਰ ਪੰਥ ਦਾ ਭਵਿੱਖ ਬਣਾਉਣ ਦਾ ਚਾਅ ਸੀ। ਉਹਨਾਂ ਨੇ ਆਪਣਾ ਅੱਜ ਦਿੱਤਾ ਤਾਂ ਕਿ ਕੌਮ ਦਾ ਆਉਣ ਵਾਲਾ ਕੱਲ੍ਹ ਸ਼ਾਨ ਮੱਤਾ ਹੋਏ, ਮਾਣ ਮੱਤਾ ਹੋਏ। ਉਹਨਾਂ ਨੇ ਪਿੱਛੇ ਆਪਣੇ ਪਰਿਵਾਰਾਂ ਵੱਲ ਨਹੀਂ ਦੇਖਿਆ, ਆਪਣੇ ਬਜ਼ੁਰਗ ਮਾਤਾ ਪਿਤਾ ਵੱਲ ਨਹੀਂ ਦੇਖਿਆ, ਉਸ ਚਾਅ ਦੇ ਨਾਲ ਪੰਥ ਪਿਆਰ ਦੇ ਆਪਣਾ ਆਪ ਕੁਰਬਾਨ ਕੀਤਾ। ਉਹਨਾਂ ਦੇ ਪਰਿਵਾਰਾਂ ਦੀ ਸਾਂਭ ਸੰਭਾਲ, ਉਹਨਾਂ ਦੇ ਬੱਚੇ ਬੱਚੀਆਂ ਨੂੰ ਤਾਲੀਮ, ਉਹਨਾਂ ਨੂੰ ਕਿੱਤਿਆਂ ਦੇ ਵਿੱਚ ਜਿਹੜਾ ਉਹ ਪਾ ਸਕਣਾ, ਉਹਨਾਂ ਦੇ ਹੋਰ ਜਿਹੜੇ ਫਰਾਇਜ਼ ਨੇ ਉਹਨਾਂ ਨੂੰ ਪੂਰਾ ਕਰ ਸਕਣਾ। ਔਰ ਇਹ ਉਹ ਪੀਰੀਅਡ ਸੀ ਪਹਿਲੀ ਵਾਰ ਨਿਊਯਾਰਕ 'ਚ ਇਹਨਾਂ ਦੇ ਨਾਲ ਮੁਲਾਕਾਤ ਹੋਈ। ਔਰ ਇਹ ਗੱਲ ਜਦੋਂ ਬਹੁਤ ਵਾਰ ਅਸੀਂ ਦੁਨੀਆਂ ਦੇ ਵਿੱਚ ਦੁੱਖ ਅਤੇ ਸੁੱਖ ਦਾ ਕਾਨਸੈਪਟ ਕੀ ਹੈ, ਕਿਸ ਨੂੰ ਕੀ ਤਕਲੀਫ ਮਿਲਦੀ ਹੈ, ਕਿਸ ਨੂੰ ਕੀ ਸੁੱਖ ਮਿਲਦਾ, ਅਤੇ ਮੇਰਾ ਖਿਆਲ ਹੈ ਵੀ ਲਗਭਗ 5-6 ਹਜ਼ਾਰ ਸਾਲ ਦੇ ਮਨੁੱਖੀ ਇਤਿਹਾਸ 'ਚ ਜਿੰਨੇ ਵੀ ਸਕੂਲ ਆਫ ਥਾਟ ਨੇ, ਫਿਲੋਸਫੀ ਦੇ, ਫਲਸਫੇ ਦੇ, ਜਿੰਨੇ ਕੁ ਮੁੱਖ ਧਰਮ ਨੇ, ਜੇ ਅਸੀਂ ਮੱਧ ਪੂਰਬ ਦੀ ਗੱਲ ਕਰੀਏ, ਮਿਡਲ ਈਸਟ ਦੀ, ਅਤੇ ਸੈਮੈਟਿਕ ਸ਼ਬਦ ਜਿਹਦੇ ਲਈ ਵਰਤਿਆ ਜਾਂਦਾ, 4 ਜਿਹੜੇ ਮੁੱਖ ਮਜ਼ਹਬ ਉਸ ਸੈਮੈਟਿਕ ਧਰਮ ਨਾਲ ਸੰਬੰਧਿਤ ਉੱਥੋਂ ਨਿਕਲੇ, ਜਿਨ੍ਹਾਂ ਦੇ ਵਿੱਚ ਜ਼ੋਰੈਸਟਿਨਿਜ਼ਮ ਹੈ, ਜੂਡੀਜ਼ਮ ਹੈ, ਕ੍ਰਿਸਚੈਨਿਟੀ ਹੈ, ਇਸਲਾਮ ਹੈ। ਅਤੇ ਬਹੁਤ ਵਾਰ ਜਦੋਂ ਪੂਰਬ ਦੇ ਧਰਮਾਂ ਦੀ ਗੱਲ ਹੁੰਦੀ ਹੈ ਤਾਂ 4 ਮੁੱਖ ਮਜ਼ਹਬ ਜਾਂ 4 ਮੁੱਖ ਇਸ ਕਿਸਮ ਦੇ ਅਕੀਦੇ, ਜਿਸ ਦੇ ਵਿੱਚ ਬ੍ਰਾਹਮਣਵਾਦ, ਜਿਸ ਨੂੰ ਅੱਜ ਹਿੰਦੂਤਵਾ ਜਾਂ ਹਿੰਦੂ ਮਤ ਕਿਹਾ ਜਾਂਦਾ, ਬੁੱਧ ਮਤ, ਜੈਨ ਮਤ, ਅਤੇ ਫਿਰ ਉੱਠੀ ਆਖਰ ਸਦਾ ਤੌਹੀਦ ਕੀ ਪੰਜਾਬ ਸੇ, ਹਿੰਦ ਕੋ ਇੱਕ ਮਰਦ ਕਾਮਿਲ ਨੇ ਜਗਾਇਆ ਖਾਬ ਸੇ। ਉਹ ਮਰਦ ਕਾਮਿਲ ਰੱਬ ਦਾ ਆਪਣਾ ਆਪ, ਆਪਣਾ ਰੂਪ, ਅਤੇ ਉਸ ਖਿੱਤੇ ਨੂੰ, ਉਸ ਧਰਤੀ ਦੇ ਉਸ ਹਿੱਸੇ ਨੂੰ ਲਗਭਗ 2000 ਸਾਲ ਬਾਅਦ, ਜਿਸ ਨੂੰ ਅਲਾਮਾ ਇਕਬਾਲ ਨੇ ਕਿਹਾ ਬੁੱਧ ਤੋਂ ਬਾਅਦ ਕਿ ਬੁੱਧ ਕਦਾ ਫਿਰ ਬਾਅਦ, ਮੁੱਦਤ ਕੇ ਮਗਰ ਰੌਸ਼ਨ ਹੁਆ, ਨੂਰੇ ਅਬਰਾਹਿਮ ਸੇ ਆਜ਼ਰ ਕਾ ਘਰ ਰੌਸ਼ਨ ਹੁਆ। ਇਹ ਕੁਛ ਚੀਜ਼ਾਂ ਜਿਹੜੀਆਂ ਈਵਨ ਪੋਇਟਰੀ ਦੇ ਹਵਾਲੇ ਨਾਲ ਬੜਿਆ ਸਟਰੋਂਗ ਸਿੰਬੋਲਿਜ਼ਮ ਹੁੰਦੇ। ਹੁਣ ਜਦੋਂ ਅਸੀਂ ਸੈਮੈਟਿਕ ਧਰਮਾਂ ਦੀ ਗੱਲ ਕੀਤੀ, ਉਹਨਾਂ ਦੇ ਵਿੱਚ ਕਤੇਬ ਬਹੁਤ ਵਾਰ ਕਈ ਕਹਿਣਗੇ ਜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਬਾਈਬਲ ਦਾ ਹਵਾਲਾ ਹੈ ਕਿ ਨਹੀਂ ਹੈ, ਟੋਰਾ ਦਾ ਹੈ ਕਿ ਨਹੀਂ ਹੈ।
ਓਲਡ ਟੈਸਟਾਮੈਂਟ ਤਾਂ ਹੈ ਕਿ ਨਹੀਂ ਹੈ, ਪਰ ਜਦੋਂ ਬਾਬਾ ਬੁੱਲੇ ਸ਼ਾਹ ਕਹਿੰਦਾ ਭਾਵੇਂ ਫੋਲ ਕਿਤਾਬਾਂ ਚਾਰੇ, ਸੋ ਇਹ ਚਾਰੋਂ ਹੀ ਜਿਹੜੇ ਮੁੱਖ ਸੈਮੈਟਿਕ ਧਰਮ ਨੇ, ਇਹਨਾਂ ਦੀਆਂ ਚਾਰ ਮੁੱਖ ਧਰਮ ਪੁਸਤਕਾਂ ਜ਼ੋਰੇਬ, ਓਲਡ ਟੈਸਟਾਮੈਂਟ, ਬਾਈਬਲ, ਕੁਰਾਨ ਮਜ਼ੀਦ, ਇਹਨਾਂ ਦਾ ਸਾਂਝਾ ਨਾਂ ਕਿਤੇਬ ਹੈ। ਔਰ ਇਸੇ ਤਰ੍ਹਾਂ ਪੂਰਬ ਦੀ ਫਿਲਾਸਫੀ ਨੂੰ ਬਹੁਤ ਵਾਰ ਬੇਸ਼ੱਕ ਵੇਦਾਂ ਦਾ ਮਤਲਬ ਰਿਗ, ਸ਼ਾਮ, ਯਜੁਰ, ਅਥਰਵ ਦੇ ਨਾਲ ਹੀ ਜਿਹੜਾ ਮੰਨਿਆ ਜਾਂਦਾ, ਪਰ ਬਹੁਤ ਵਾਰ ਜਦੋਂ ਕਿ ਵੇਦ ਹਥਿਆਰ ਦੀ ਗੱਲ ਹੁੰਦੀ ਹੈ, ਗਿਆਨ ਦੀ, ਲਰਨਿੰਗ ਦੀ, ਥੋਟ ਦੀ ਗੱਲ ਹੁੰਦੀ ਹੈ, ਅਤੇ ਇਹ ਪੂਰਬ ਦਾ ਥੋਟ ਹੈ। ਅਤੇ ਸੈਮੈਟਿਕ ਧਰਮਾਂ ਦੇ ਚਾਰੋਂ ਹੀ ਜਿਹੜੇ ਇਹ ਥੋਟ ਨੇ, ਮਜ਼ਹਬ ਨੇ, ਅਬਰਾਹਿਮ ਦਾ ਉਹਦੇ 'ਚ, ਇਹਨਾਂ ਨੂੰ ਅਬਰਾਹਮੈਨਿਕ ਰੈਲੀਜਨਸ ਵੀ ਕਹਿੰਦੇ ਨੇ, ਬਹੁਤ ਵਾਰੀ ਜਦੋਂ ਰੈਫਰ ਹੁੰਦਾ ਕਿ ਅਬਰਾਹਮ, ਹੁਣ ਉਹ ਉਹਨਾਂ ਦਾ ਅਬਰਾਹਮ ਹੈ ਜੂਡਾਇਜ਼ਮ ਦਾ, ਇੱਧਰ ਹਜ਼ਰਤ ਇਬਰਾਹੀਮ ਹੈ, ਇਹ ਕ੍ਰਿਸਚਨ ਉਹਦੀ ਥੋੜ੍ਹੀ ਜਿਹੀ ਏ ਦੀ ਸਪੈਲਿੰਗ ਦੇ ਨਾਲ ਕੁਛ ਕਰਦੇ ਨੇ, ਪਰ ਕੁੱਲ ਮਿਲਾ ਕੇ ਚਾਰੋਂ ਹੀ ਸੈਮੈਟਿਕ ਧਰਮਾਂ ਦਾ ਬੇਸ ਅਬਰਾਹਮੈਨਿਕ ਰੈਲੀਜਨ ਹੈ। ਅਤੇ ਅਬਰਾਹਿਮ ਦੇ ਪਿਓ ਦਾ ਨਾਂ ਆਜ਼ਰ ਸੀ। ਹੁਣ ਜਦੋਂ ਅਲਾਮਾ ਇਕਬਾਲ, ਜਿਹੜਾ ਬਹੁਤ ਵੱਡਾ ਥਿੰਕਰ ਹੈ ਈਸਟ ਦਾ, ਸਿਰਫ ਉਹ ਇੱਕ ਸ਼ਾਇਰ ਨਹੀਂ ਹੈ ਜਾਂ ਪਾਕਿਸਤਾਨ ਦੇ ਥੋਟ ਦਾ ਹੀ ਬਾਨੀ ਨਹੀਂ ਹੈ, ਜਦੋਂ ਸਰਦਾਰ ਕਪੂਰ ਸਿੰਘ, ਜਿਹੜੇ 20ਵੀਂ ਸਦੀ ਦੇ ਮਹਾਨ ਸਿੱਖ ਫਿਲਾਸਫਰ ਨੇ, ਸਾਚੀ ਸਾਖੀ ਦੇ ਵਿੱਚ ਟ੍ਰਿਬਿਊਟ ਦਿੰਦੇ ਨੇ ਅਲਾਮਾ ਇਕਬਾਲ ਨੂੰ, ਅਤੇ ਉਹ ਉਸ ਦੀ ਗੱਲ ਕਰਦੇ ਨੇ ਕਿ ਰੱਬ ਦੇ ਬਹੁਤ ਕਰੀਬ, ਵਸਲ ਦੇ ਨੇੜੇ। ਔਰ ਉਸ ਰੱਬ ਦੇ ਕਰੀਬ ਬੰਦੇ ਨੂੰ ਜਦੋਂ ਉਹ ਗੁਰੂ ਨਾਨਕ ਸਾਹਿਬ ਵੱਲ ਦੇਖਦੇ ਨੇ, ਅਤੇ ਉਹਨਾਂ ਨੂੰ ਜਿੱਥੇ ਬੁੱਤ ਕਦਾ, ਫਿਰ ਬਾਅਦ ਮੁੱਦਤ ਕੇ ਬੁੱਤ ਪ੍ਰਸਤਾਂ ਦਾ ਦੇਸ਼, ਜਿਸ ਬੁੱਤ ਪ੍ਰਸਤਾਂ ਦੇ ਦੇਸ਼ ਦੇ ਵਿੱਚ ਸੁੱਕੀ ਫਿਲਾਸਫੀ ਸੀ, ਅਮਲੀ ਜੀਵਨ ਜਾਂਚ ਨਹੀਂ ਸੀ, ਉੱਥੇ ਸਿਰਫ ਜਿਸ ਨੂੰ ਉਹਨਾਂ ਹੀ ਫਰਮਾਇਆ ਕਿ ਭਾਈ ਇਹ ਜਿਹੜਾ ਧਰਤੀ ਹੈ, ਇਹ ਸ਼ਮਾਏ ਹੱਕ ਸੇ ਜੋ ਮੁਨੱਵਰ ਹੋ, ਯੇ ਵੋ ਮਹਿਫਿਲ ਨਾ ਥੀ, ਬਾਰਿਸ਼ੇ ਰਹਿਮਤ ਹੋਈ ਲੇਕਿਨ ਜ਼ਮੀਂ ਕਾਬਿਲ ਨਾ ਥੀ। ਹੁਣ ਜੇ ਬਾਰਿਸ਼ੇ ਰਹਿਮਤ ਹੁੰਦੀ ਹੈ, ਗੱਲ ਜੀਵਨ ਜਾਂਚ ਦੀ ਹੈ, ਪਰ ਉਹ ਧਰਤੀ ਹੀ ਜਿਹੜੀ ਹੈ ਉਹ ਕਾਬਲ ਨਹੀਂ ਹੈ, ਉਸ ਨੂੰ ਸਮਾ ਹੀ ਨਹੀਂ ਸਕਦੀ, ਬੰਜਰ ਹੈ, ਪਰ ਫਿਰ ਉੱਥੇ ਉਹ ਮਰਦ ਕਾਮਿਲ ਆਏ, ਉਹ ਅਬਰਾਹਿਮ, ਨੂਰੇ ਅਬਰਾਹਿਮ ਸੇ ਆਜ਼ਰ ਕਾ ਘਰ ਰੌਸ਼ਨ ਹੋਆ। ਹੁਣ ਮਹਿਤਾ ਕਾਲੂ, ਅਲਾਮਾ ਇਕਬਾਲ ਨੂੰ ਆਜ਼ਰ ਲੱਗਦੇ ਨੇ, ਔਰ ਗੁਰੂ ਨਾਨਕ ਸਾਹਿਬ ਦੇ ਵਿੱਚ ਚਾਰੋਂ ਹੀ ਅਬਰਾਹਮੈਨਿਕ ਰੈਲੀਜਨਸ ਦੀ ਜਿਹੜੀ ਜੋਤ ਹੈ, ਜਿਹੜੀ ਰੌਸ਼ਨੀ ਹੈ, ਜਿਹੜਾ ਮੈਸੇਜ ਹੈ, ਉਹ ਉਸ ਕਾਰਗਰ ਰੂਪ ਦੇ ਵਿੱਚ ਆ ਜਾਂਦੇ, ਅਤੇ ਉੱਥੋਂ ਆਵਾਜ਼ ਤੌਹੀਦ ਦੀ ਨਿਕਲਦੀ ਹੈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਔਰ ਉਹ ਜੀਵਨ ਜਾਂਚ ਜਿਹੜੀ ਗੁਰੂ ਨਾਨਕ ਸਾਹਿਬ ਨੇ ਦਿੱਤੀ, ਉਸ ਬਹਿਸ ਨੂੰ ਪਾਸੇ ਛੱਡ ਕੇ, ਉਸ ਖੁਸ਼ਕ ਫਲਸਫੇ ਦੀ ਗੱਲ ਨੂੰ ਇੱਕ ਪਾਸੇ ਧਰ ਕੇ, ਗੁਰੂ ਨਾਨਕ ਸਾਹਿਬ ਨੇ ਫਰਮਾਇਆ, ਸੱਚੋਂ ਉਰੇ ਸਭ ਕੋ ਉੱਪਰ ਸੱਚ ਆਚਾਰ, ਕਿ ਸੱਚ ਬਹੁਤ ਵੱਡੀ ਗੱਲ ਹੈ। ਜੇ ਅਸੀਂ ਬ੍ਰਾਹਮਣਵਾਦ ਦਾ ਔਰ ਖਾਸ ਤੌਰ 'ਤੇ ਵਿਦਾਂਤ ਦਾ ਫਲਸਫਾ ਦੇਖੀਏ, ਸਰ ਕਪੂਰ ਸਿੰਘ ਵੀ ਕਈ ਵਾਰ ਕਹਿੰਦੇ ਸੀ ਕਿ ਬ੍ਰਾਹਮਣਾਂ ਨੇ ਕਮਾਲ ਕੀਤੀ ਹੋਈ ਹੈ। ਉਹਦੇ 'ਚ ਤੁਸੀਂ ਜਦੋਂ ਫਿਲੋਸਫੀ 'ਚ ਦੇਖਦੇ ਹੋ, ਤਾਂ ਮੈਂ ਕੌਣ ਹੂੰ, ਕਹਾਂ ਸੇ ਆਇਆ ਹੂੰ, ਕਹਾਂ ਜਾਣਾ ਹੈ, ਸਾਰਾ ਵਿਦਾਂਤ ਐਸੀ ਵਾਲ ਦੀ ਖੱਲ ਲਾਈ ਹੋਈ ਹੈ, ਇੱਕ ਸਿਰੇ ਤੋਂ ਦੂਸਰੇ ਸਿਰੇ ਤੱਕ। ਐਵੇਂ ਨਹੀਂ ਅੱਜ ਵੀ ਅਮੈਰੀਕਨ ਜਿਹੜੀਆਂ ਯੂਨੀਵਰਸਿਟੀ 'ਚ ਬੈਠੇ ਫਿਲੋਸਫਰ ਨੇ ਜਦੋਂ ਉੱਧਰ ਵੱਲ ਦੇਖਦੇ ਨੇ, ਔਰ ਮੱਚ ਬਿਫੋਰ ਅਰਿਸਟੋਟਲ, ਪਲੈਟੋ, ਸੋਕਰੇਟਿਸ, ਕਿਉਂਕਿ ਵੈਸਟ ਦਾ ਸਾਰਾ ਥੋਟ ਗ੍ਰੀਸ ਨਾਲ ਜੁੜਿਆ ਹੋਇਆ, ਗ੍ਰੀਕ ਫਿਲੋਸਫੀ ਨਾਲ ਜੁੜਿਆ ਹੋਇਆ, ਔਰ ਉਸ ਤੋਂ ਬਹੁਤ ਪਹਿਲਾਂ ਉਹਨਾਂ ਨੇ ਇਸ ਕਿਸਮ ਦੇ ਥੋਟ ਨੂੰ ਦਿੱਤਾ। ਪਰ ਉਸ ਸਾਰੇ ਥੋਟ ਦੇ ਵਿੱਚ ਥੋਟ ਦੀ ਉਡਾਣ ਤਾਂ ਸੀ, ਵਿਚਾਰ ਦੀ ਉਡਾਣ ਤਾਂ ਸੀ, ਪਰ ਉਸ ਦੇ ਵਿੱਚ ਅਮਲ ਨਹੀਂ ਸੀ, ਉਸ ਦੇ ਵਿੱਚ ਜੀਵਨ ਦਾ ਰਸ ਨਹੀਂ ਸੀ। ਅਤੇ ਇਕਬਾਲ ਦੀ ਕਲਮ ਹੀ ਚੱਲੀ ਕਿ ਅਮਲ ਸੇ ਜ਼ਿੰਦਗੀ ਬਣਤੀ ਹੈ, ਜੰਨਤ ਵੀ ਜਹੰਨਮ ਵੀ, ਯੇ ਖਾਕੀ ਆਪਣੀ ਫਿਤਰਤ ਸੇ, ਨਾ ਨੂਰੀ ਹੈ ਨਾ ਨਾਰੀ ਹੈ। ਉਹ ਨਾਰ ਅੱਗ ਨੂੰ ਕਹਿੰਦੇ ਨੇ, ਫਾਇਰ ਨੂੰ ਕਹਿੰਦੇ। ਅਸੀਂ ਵਿਕਾਰਾਂ ਦੀ ਅੱਗ, ਸੰਸਾਰ ਦੀ ਅੱਗ, ਭਵ ਸਾਗਰ, ਅਗਨ ਸਮੁੰਦਰ ਨੂੰ ਤਰਨਾ, ਅਤੇ ਉਹ ਯਾਦ ਕਰਵਾਉਂਦੇ ਨੇ ਕਿ ਅਲਟੀਮੇਟਲੀ ਲਾਈਫ ਦਾ ਫੈਸਲਾ ਰੱਬ ਦੀ ਦਰਗਾਹ ਦੇ ਵਿੱਚ। ਜੰਨਤ ਸਵਰਗ ਨੂੰ ਕਹਿੰਦੇ ਨੇ, ਜਹੰਨਮ ਨਰਕ ਨੂੰ ਕਹਿੰਦੇ ਨੇ, ਕਿ ਅਮਲ ਸੇ ਜ਼ਿੰਦਗੀ ਬਣਤੀ ਹੈ, ਜੰਨਤ ਵੀ ਜਹੰਨਮ ਵੀ।
कि भाई अल्टीमेटली नबेड़े अमलों के नाल हुंदे ने। गुरु नानक साहब ने इस नूं ऐसी एक पुखीदा एक मजबूत पायदार डेफिनेशन दिती कि सचो उरे सब को उपर सच अचार। ट्रूथफुल लिविंग अपलाइड ट्रूथ। हुण बहुत वार जिहड़े साइंस के विद्यार्थी ने जदों तुसीं दसवीं यारवीं चों गुजरदे हो आइंस्टाइन दूसरियां दे न्यूटन इन्हां दे लॉज रट्टा करवाए जांदे ने पर जदों तक तुसीं बेसिक ग्रेजुएशन तक आते हो उदों तुहानूं समझ आउंदा है वी जिहड़े रूल रटाए जिहड़े रटाए गए सी अपलाइड साइंस की है। न्यूटन दे लॉ कित्थे अपलाई हुंदे ने, कूलिंग कित्थे अपलाई हुंदा है, एल्बर्ट आइंस्टाइन की थ्योरी ऑफ रिलेटिविटी की है। जे अपलाइड साइंस ना हुंदी तो साइंस भी एक खुश्क फलसफा हुंदा है। जे पिछलियां तीन सदियां च साइंस ने स्वीप कर दिता है सब कुछ नूं, साडा थॉट भी डगमगा रहा है, साडा कई वारी बहुत तरह का यकीन भी डोलन लग जांदा है, तो वो कुछ उन्हां लॉज ने उन्होंने बिजली बना के दिखाई, बल्ब जगाए, एयर कंडीशन, मोटर गड्डी, जहाज, समुंदर, सबमैरीन थले तक जाना, देखना चार चफेरा की है, नवे ग्रह लभने, नवीं गैलैक्सीज, नवे जड़े ने मिल्क तारा और उस आसमान दे विच कॉसमोस, ये सारे पार्ट की पॉसिबिलिटी हुई जे साइंस अपलाइड साइंस हुई। बहुत बार लुकमान का जिक्र होंगे यूनान के जिमें इधर धनवंतरी की गल होंगी है उन्होंने जो बहुत बड़ा फिजिशियन पर अल्टीमेटली धनवंतरी हुए लुकमान हुए क्योंकि ये भी अल्टीमेट ट्रूथ है कि मानस बपरा मूसा तीनों नीच गलैया कही है कि अल्टीमेटली ह्यूमन लाइफ एक उस चूहे वांग है और मौत भी बिल्ली उड़ी करे बाकी कारण बन जाए कोई एक्सीडेंट है कोई बीमारी है कोई और रीजन बन जाए पर अल्टीमेट ट्रूथ यह है कि आवन जान एक खेल बड़ा है एक वड्डी खेड है पर क्योंकि असी जज्बिया के हर के नाल अपने बच्चे बच्चिया पालिया होंगे जुड़े होंगे हैं गवांढ़ियों के नाल दोस्तों के नाल सज्जनों के नाल बहुत बार जो कुछ होंगे जिम्मे भाई साहब दस रहे थे कि एक बार झटका लगते एक बार ट्रूथ रियलाइज हो गई है कि यह अल्टीमेट साड़ी डेस्टिनी है पर यह भी माया के दुनिया के इनहेरेंट है जिन्हों गुरु तेग बहादुर साहब ने फरमाया साधो रचना राम बनाई एक बिनसे एक अस्थिर माने अचरज रखे होना चाहिए कि यह जी क्रिएशन है ये बहुत सरप्राइज एक एलीमेंट है कि एक जा रहे बिनस रहा है डिस्ट्रॉय हो रहा है मर रहा है विछड़ रहे जो कोल खड़े वो एक बार देखते एक बार असं झटका महसूस करते हैं पर जो ही उस बाहर निकलते हैं फिर असं समझे अस्थिर माने कि असी नहीं जाना असी हमेशा रहना और इस किस्म का जो पार्ट है यही अल्टीमेटली माया बनता है यही पार्ट ਸਾਡੇ ਜੀਵਨ ਦੇ ਅੰਦਰ ਕੰਧ ਬਣਦੇ ਇਹੀ ਪਾਠ ਸਾਨੂੰ ਟਰੂਥ ਤੋਂ ਅੱਡ ਕਰਦਾ ਹੈ ਇਹੀ ਹੈ ਜਿਹੜਾ ਆਪਣਾ ਮੂਲ ਪਛਾਣ ਮਨ ਨੂੰ ਜੋ ਸਰੂਪ ਹੈ ਮੂਲ ਵੱਲ ਨਹੀਂ ਮੁੜਨ ਦਿੰਦਾ ਹੈ ਹੁਣ ਇਸ ਮੌਕੇ ਹੋਰ ਮੇਰਾ ਕੁਛ ਕਹਿਣ ਨੂੰ ਮਨ ਵੀ ਨਹੀਂ ਕਰਦਾ ਹੈ ਔਰ ਜਿਸ ਸਿਦਕ ਔਰ ਸਬਰ ਦੇ ਨਾਲ ਵਿੱਚ ਕੋਈ ਸ਼ੱਕ ਨਹੀਂ ਹੈ ਭਾਈ ਸੰਤੋਖ ਸਿੰਘ ਜੀ ਭੈਣ ਜੀ ਪਰਮਜੀਤ ਕੌਰ ਇਹ ਬਹੁਤ ਵੱਡਾ ਸ਼ੌਕ ਹੈ ਕਿਉਂਕਿ ਬਹੁਤ ਵਾਰ ਕਹਿਣਾ ਸੌਖਾ ਹੁੰਦੇ ਜਦੋਂ ਤੁਸੀਂ ਉਹਨੂੰ ਹਰ ਰੋਜ਼ ਹਰ ਪਲ ਹੰਡਾਉਂਦੇ ਹੋ ਪਰ ਫਿਰ ਵੀ ਇਹਨਾਂ ਨੇ ਜਿਸ ਸ਼ਿੱਦਤ ਦੇ ਨਾਲ ਜਿਸ ਡੈਡੀਕੇਸ਼ਨ ਡਿਵੋਸ਼ਨ ਦੇ ਨਾਲ ਪੰਥਕ ਪਿੰਡ ਦੇ ਵਿੱਚ ਸੇਵਾ ਕੀਤੀ ਹੈ ਔਰ ਅੱਜ ਵੀ ਇਸ ਦੇ ਬਾਵਜੂਦ ਕਿ ਇੰਨੀ ਵੱਡੀ ਟ੍ਰੈਜਡੀ 'ਚੋਂ ਇਹ ਗੁਜ਼ਰ ਰਹੇ ਨੇ ਹਮੇਸ਼ਾ ਸਾਡੇ ਨਾਲ ਕਿਉਂਕਿ ਜੇ ਸਾਡੀ ਕੋਈ ਕੁਆਲੀਫਿਕੇਸ਼ਨ ਹੈ ਤਾਂ ਇਹੀ ਹੈ ਪੰਥ ਦਾ ਕੂਕਰ ਹੋਣਾ ਪੰਥ ਦਾ ਸੇਵਾਦਾਰ ਹੋਣਾ ਮੇਰਾ ਖਿਆਲ ਹੈ ਕਿ TV 84 ਲਈ ਹੋਰ ਮੈਂ ਨਹੀਂ ਦੇਖਿਆ ਕਦੇ ਕਿਸੇ ਨੂੰ ਕਿ ਇੰਨੇ ਜ਼ਿਆਦੇ ਫਿਕਰਮੰਦੀ ਵਾਲੀ ਗੱਲ ਹੋਏ ਜਿੰਨੀ ਆਪ ਇਸ ਸਾਰੇ ਨਾਲ ਜੁੜਦਿਆਂ ਹੋਇਆ ਵੀ ਇਹਨਾਂ ਨੂੰ ਇਹ ਫਿਕਰ ਹੁੰਦਾ ਵੀ ਇਹ ਪੰਥ ਦੀ ਆਵਾਜ਼ ਹੈ ਇਹ ਮੀਡੀਆ ਬੰਦ ਨਹੀਂ ਹੋਣਾ ਚਾਹੀਦਾ ਔਰ ਇਹ ਸਾਰਾ ਪਾਠ ਮੈਂ ਸਮਝਦਾ ਕਿ ਬੇਟਾ ਭਗੇਤ ਸਿੰਘ ਜਿਸ ਨੂੰ ਮੈਂ ਜਦੋਂ ਇਹ ਆਏ ਨੇ ਅਮਰੀਕਾ ਛੋਟਾ ਜਿਹਾ ਖਾਲਸਾਈ ਬਾਣੇ ਕਮਰ ਕੱਸੇ ਨਾਲ ਬੇਤਕ ਫੀਲਡ ਗੱਤਕਾ ਖੇਡਦੇ ਆ ਉਸਦੀ ਐਕਟੀਵਿਟੀ ਫੁਰਤੀ ਹਰਕਤ ਹਰ ਚੀਜ਼ ਫਿਰ ਯੂਨਾਈਟਿਡ ਸਟੇਟਸ ਦੇ ਕੈਂਪ ਸਿੰਘ
आए हुए ने कलामाजू तो उन्हें कैंपा दे विच भी और पूरा हर पक्षों अलर्ट और फुल ऑफ एनर्जी जिवें मैं कह पर यह भी कोई निरंकार की बिद है उसकी खेड है ये उस खेड नूं ना असीं समझ सकते हैं जे समझ भी जाइए तो असीं की कर सकते हैं मैं यही समझदा हां भी असीं गुरु चरणां च गुरमत की रोशनी दे विच जिथे जिहड़ा साडा आधार है कि देहो सजन असीसड़ियां ज्यों होवै साहिब स्यो मेल कह कबीर सुनो रे संतो खेत ही करो नबेरा अब की बार बख्श बंदे को बहर न पाओ जल फेरा कि असी गुनागार हैं असी पापी हैं लेकिन तेरे हैं तो गुनावां नूं बख्शन वाला निरंकार है तो विछड़ी रूह दे लई जिथे अरदास असी फिर करने हैं गुरु चरणा दे विच उत्थे अपने आप लई भी यह बहुत बार अपने लई भी रिमाइंडर हुंदा है कि यह अल्टीमेट ट्रूथ है और इस अल्टीमेट ट्रूथ दे सामने जिन्ने भी जीवन दे पल ने जिन्नी भी जीवन यात्रा दे विच कौन जानदा हर जपन दे आ खिन टिल न कीचे ही मेरी जिंदड़िए मत के जापे सौ आवे के ना आवे राम ये कोई दावा नहीं है कोई कलेम नहीं है पर बाबा फरीद याद करवाते हैं कि जे 100 साल भी जी लाँगे तो अल्टीमेट ट्रूथ ये है कि इस तन ने खे होने तो इस गल नूं समझदे हैं कि अल्टीमेट बाल जवानी और बिरध फुन और कुदरती इन्हां 2 हफ्तों च लगभग 2-3 इस किस्म के समागमां ते वर्जीनिया च पिछले सैटरडे भी इंग्लैंड च बीबी शरणपाल कौर जिन्हां नूं बीबा जी करके सारे जानते सी सिख संघर्ष बहुत वड्डी उन्हां दी देण रही लगभग 5 साल इंग्लैंड च उन्हां ने जेल च भी कट्टे राजीव गांधी उस कंस्पीरेसी का केस बना दिता है उत्थे भी मैं ये गल कही सी कि भी अल्टीमेटली असी उस रस्ते ते ही जा रहे हैं बहुत सारे जिहड़े 20-25-30 साल पहला जवानी दी उस दौर सी अज असी सारे ही बुढ़ापे वाले जोन जां जिवें सर कपूर सिंह कई बारी 50 तो बाद लाइटर वेन च कहिंदे सी कि जिंदगी दी सड़क दे अखीरले एग्जिट दे नेड़े ते फिर हालत उही हुंदी जांदी है कि फरीदा इन्नी निक्की जंगी है थल डूंगर पव्योम अज फरीदा कुजड़ा सह कोहां थियों इन्हां निक्कियां लत्तां दे नाल मैं किन्ने डैजर्ट गाए डूंगर पहाड़ नूं कहिंदे ने किन्ने पहाड़ चढ़े ते अज ओह कुजा सामने पिया ते ऐं जापदा है जिवें 100 कोह दूर हुंदे ते उस पासे वल जा रहे सतगुरु रहमत करन गुरसिक्खी जीवन जाच देन गुरसिक्खी जीवन जाच दे अंदर ही सब कुछ आ जांदा है कुल दुनिया दे खजाने जिन्हां नूं 9 निधां 18 सिद्धां असीं कहिंदे हैं इह सतगुरु दी प्लीजिंग दे नाल सतगुरु दी रहमत दे नाल सतगुर दे दर ते अपना सीस झुका के राखो राखण हार दयाला नानक करके गोले गुलाम बन के मुल खरीदी लाला गोला बन के सतगुरु रहमत करन बेटा बघेल सिंह दी आत्मा नूं अपने चरणा च निवास देन जिथे परिवार नूं सतगुरु ने भाणा मनण दा बल बख्शिया उन्हां नूं इसे तरह पंथक सेवा दे पिड़ विच पूरे उत्साह दे नाल लगे रहन किसी भी भुल चुक लई खिमा दी जाचना वाहिगुरु जी का खालसा वाहिगुरु जी की फतेह चलो सिताब दीवान बुलाया हर फुरमान दरगह का आया जग जीवन कैसा सुपने जैसा जीवन सुपन समानंग धन धन साहिब श्री गुरु ग्रंथ साहिब जी की पावन पवित्र हजूरी विच विराजमान गुरु रूप गुरु खालसा सतसंगीओ गड वड के फतेह बुलाओ जी वाहेगुरु जी का खालसा वाहेगुरु जी की फतेह प्रोग्राम अपनी समाप्ति वाल वध रहा है दास समूह संगत का ते आए हुए बुलारियां दा सज्जणां दा जो दूरों नेड़ों चल के आए हैं इस कड़ी विच शिरकत की है परिवार वालों मेरे मित्र भाई जसदीप सिंह खालसा वालों अंकल जी सरदार संतोख सिंह होरां वालों ते दास अपने वालों कोट कोट धन्यवाद करता है
ਜਿਸ ਤਰ੍ਹਾਂ ਡਾਕਟਰ ਸਾਹਿਬ ਗੱਲ ਕਰ ਰਹੇ ਸਨ, ਉਸ ਤੋਂ ਪਹਿਲਾਂ ਭਾਈ ਜੰਗਵੀਰ ਸਿੰਘ ਹੋਰਾਂ ਨੇ ਹੁਕਮਨਾਮੇ ਦੀ ਵਿਆਖਿਆ ਕਰਦੇ ਹੋਏ, ਕਥਾ ਕਰਦੇ ਹੋਏ ਸਾਨੂੰ ਦੱਸਿਆ ਕਿ ਜਦੋਂ ਵਿਅਕਤੀ ਸਾਡੇ ਕੋਲ ਹੁੰਦਾ ਉਹ ਪੋਟੈਂਸ਼ੀਅਲ, ਉਹ ਐਨਰਜੀ, ਉਦੋਂ ਸਾਨੂੰ ਕਈ ਵਾਰੀ ਉਹਦੀ ਕੀਮਤ ਪਤਾ ਨਹੀਂ ਹੁੰਦੀ, ਅਤੇ ਜਦੋਂ ਉਹ ਪਲ, ਉਹ ਘੜੀਆਂ, ਉਹ ਵਿਅਕਤੀ ਸਾਡੇ ਕੋਲੋਂ ਚਲਿਆ ਜਾਂਦਾ ਤਾਂ ਸਾਨੂੰ ਉਹਦੀਆਂ ਗੱਲਾਂ ਵਾਰ ਵਾਰ ਯਾਦ ਆਉਂਦੀਆਂ ਨੇ। ਮੈਨੂੰ ਆਪ ਨੂੰ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਦਿਆਂ ਕੋਈ ਅਚਵੀ ਨਹੀਂ ਲੱਗ ਰਹੀ ਕਿ ਤਕਰੀਬਨ 6 ਮਹੀਨੇ ਮਤਲਬ ਬਘੇਲ ਸਿੰਘ ਮੇਰੇ ਖਿਆਲਾਂ 'ਚ ਆਉਂਦਾ ਰਿਹਾ, ਅੱਜ ਵੀ ਆਉਂਦਾ ਉਹਦੀਆਂ ਉਹ ਗੱਲਾਂ, ਪੰਥ ਦੇ ਲਈ ਉਹਦਾ ਪਿਆਰ, ਉਹਦਾ ਸਿਰੜ ਅਤੇ ਉਹਦਾ ਕੁਛ ਕਰਨ ਦਾ ਜਜ਼ਬਾ। ਪਰ ਹਾਂ, ਇੱਕ ਸੱਚਾਈ ਹੈ ਜਿਹੜੀ ਅਟਲ ਸੱਚਾਈ ਹੈ, ਦੁਨੀਆਂ ਦੇ ਵਿੱਚ ਅੱਜ ਦੀ ਖੋਜ ਦੱਸਦੀ ਹੈ ਇਹ ਕਿ ਤਕਰੀਬਨ 42-100 ਛੋਟੇ ਵੱਡੇ ਧਰਮ ਆ, 4,200 ਦੇ ਕਰੀਬ, ਅਤੇ ਅਰਬਾਂ ਖਰਬਾਂ ਦੇ ਵਿੱਚ ਦੁਨੀਆਂ ਦੀ ਆਬਾਦੀ ਹੈ। ਹਰੇਕ ਵਿਅਕਤੀ ਦਾ ਵੱਖਰਾ ਸੱਚ ਹੈ, ਹਰੇਕ ਧਰਮ ਦੀ ਵੱਖਰੀ ਫਲਸਫਾ ਹੈ, ਵੱਖਰਾ ਸੱਚ ਹੈ ਅਤੇ ਵੱਖਰੇਵੇਂ ਵੀ ਆ। ਧਰਮਾਂ ਦੇ ਵਿੱਚ ਵੀ ਗਰੁੱਪਾਂ ਦੇ ਵੱਖਰੇ ਵੱਖਰੇ ਸੱਚ ਨੇ, ਸਾਡੇ ਵਿੱਚ ਹੀ ਦੇਖ ਲਈਏ ਤਾਂ ਸਾਨੂੰ ਇਹ ਮਹਿਸੂਸ ਹੁੰਦਾ ਕਿ ਹਰੇਕ ਵਿਅਕਤੀ ਆਪੋ ਆਪਣਾ ਸੱਚ ਜਿਉਂਦਾ ਹੈ, ਉਹਨੇ ਆਪਣਾ ਇੱਕ ਦਾਇਰਾ ਬਣਾਇਆ ਹੋਇਆ। ਪਰ ਇੱਕ ਸੱਚ ਸਭਨਾਂ ਦਾ ਸਾਂਝਾ ਸੱਚ ਹੈ, ਉਹ ਸੱਚ ਹੈ ਕਿ ਮਰਨਾ ਅਟਲ ਹੈ। ਚਲੋ ਸਤਾਬ ਦੀਵਾਨ ਬੁਲਾਇਆ, ਹਰ ਫੁਰਮਾਨ ਦਰਗੇ ਕਾ ਆਇਆ, ਜਗ ਜੀਵਨ ਕੈਸਾ ਸੁਪਨੇ ਜੈਸਾ। ਕਈ ਗੱਲਾਂ ਹੁੰਦੀਆਂ ਨੇ ਗੁਰਮੁਖ ਪਿਆਰਿਓ, ਨਿਰਮਲ ਸੰਪਰਦਾ ਵਿੱਚੋਂ ਨਾ ਇੱਕ ਸੰਤ ਜੀ ਕਥਾ ਕਰਨ ਆਇਆ ਕਰਦੇ ਸਨ ਪਿੰਡ ਦੇ ਵਿੱਚ, ਉਹਨਾਂ ਨੇ ਵਿਦਾਂਤ ਦੀ ਇੱਕ ਗੱਲ ਬੜੀ ਸ਼ੇਅਰ ਕੀਤੀ, ਭਾਵੇਂ ਕਿ ਹੈ ਤਾਂ ਡਾਕਟਰ ਸਾਹਿਬ ਖੁਸ਼ਕ ਫਲਸਫਾ ਹੀ ਉਹਨਾਂ ਦਾ, ਪਰ ਕਈ ਗੱਲਾਂ ਬੜੀਆਂ ਵਧੀਆ ਕਰ ਜਾਂਦੇ ਆ ਉਹ ਵੀ। ਨਾਰਦ ਮੁਨੀ ਦੀ ਉਦਾਹਰਣ ਦੇ ਕੇ ਉਹਨਾਂ ਨੇ ਦੱਸਿਆ, ਮੈਂ ਆਪ ਸੁਣੀ ਉਹ ਕਥਾ। ਕਹਿੰਦੇ ਕਿ ਰਿਸ਼ੀ ਨਾਰਦ ਨੂੰ ਜਾ ਕੇ ਪੁੱਛਣ ਲੱਗੇ, ਸੰਤ ਮੁਨੀ ਜਨ ਇਕੱਠੇ ਹੋ ਕੇ, ਕਿ ਦੁਨੀਆਂ ਦਾ ਸਭ ਤੋਂ ਭੈੜਾ ਸ਼ਰਾਪ ਕਿਹੜਾ, ਦੁਨੀਆਂ ਦਾ ਸਭ ਤੋਂ ਮਾੜਾ ਸ਼ਰਾਪ, ਜੇ ਆਪਾਂ ਕਿਸੇ ਨੂੰ ਬੁਰਾ ਬੋਲ ਦਿੰਦੇ ਹਾਂ, ਤੇਰਾ ਆਹ ਹੋ ਜਾਵੇ, ਉਹ ਹੋ ਜਾਵੇ, ਉਹਨਾਂ ਵਿੱਚ ਕਨਸੈਪਟ ਹੈਗਾ ਕਿ ਕਿਹੜਾ ਹੈ। ਤਾਂ ਨਾਰਦ ਜੀ ਨੇ ਉੱਤਰ ਦਿੱਤਾ ਕਿ ਕਿਸੇ ਵਿਅਕਤੀ ਨੂੰ ਇਹ ਕਹਿ ਦੇਣਾ, ਜਾ ਤੂੰ ਆਪਣੇ ਜਵਾਨ ਪੁੱਤ ਦੀ ਅਰਥੀ ਨੂੰ ਮੋਢਾ ਦੇਵੇਂ, ਇਹ ਦੁਨੀਆਂ ਦਾ ਸਭ ਤੋਂ ਵੱਡਾ ਸ਼ਰਾਪ ਹੈ, ਇਹਦੂ ਵੱਡਾ ਦੁੱਖ ਕੋਈ ਨਹੀਂ। ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਿਆ ਅੱਗੇ ਮਿਲਣ ਕੇ ਨਾ, ਚਲੇ ਸਾਰਿਆਂ ਨੇ ਜਾਣਾ ਹੈ, ਪਰ ਕੁਝ ਸੱਲ ਅਜਿਹੇ ਹੁੰਦੇ ਨੇ ਜਿਹੜੇ ਸਾਨੂੰ ਵਾਰ ਵਾਰ ਆਪਣਾ ਚੇਤਾ ਦਿਵਾਉਂਦੇ ਰਹਿੰਦੇ ਨੇ। ਮੈਂ ਇਸ ਪਰਿਵਾਰ ਨਾਲ ਸੰਬੰਧਿਤ ਹਾਂ, ਮੈਂ ਧੰਨ ਸਮਝਦਾ ਹਾਂ ਭਾਈ ਸੰਤੋਖ ਸਿੰਘ ਹੋਰਾਂ ਨੂੰ, ਉਹਨਾਂ ਦੇ ਪਰਿਵਾਰ ਨੂੰ, ਭੈਣ ਸੰਦੀਪ ਕੌਰ ਹੋਰਾਂ ਨੂੰ, ਭੈਣਾਂ ਨੂੰ, ਕਿ ਉਹ ਐਡਾ ਵੱਡਾ ਸੱਲ ਵੱਜਣ ਦੇ ਬਾਵਜੂਦ ਵੀ ਅੱਜ ਵੀ ਪੰਥਕ ਪਿੰਡ ਦੇ ਵਿੱਚ ਸਰਗਰਮ ਨੇ, ਅੱਜ ਵੀ ਪੰਥਕ ਸੇਵਾ ਦੇ ਵਿੱਚ ਸਰਗਰਮ ਨੇ। ਸੋ ਟਾਈਮ ਦੀ ਸਮਾਪਤੀ ਹੈ, ਜਿਹੜੇ ਬੁਲਾਰੇ ਦੂਰੋਂ ਨੇੜਿਓਂ ਆਏ ਸਨ, ਖਾਸ ਕਰਕੇ ਭਾਊ ਨਰਿੰਦਰ ਸਿੰਘ ਜੀ, ਵੀਰ ਗੁਰਦੇਵ ਸਿੰਘ ਜੀ, ਭਾਈ ਧਿਆਨ ਸਿੰਘ ਜੀ ਹਿਊਸਟਨ ਤੋਂ ਆਏ, ਡੈਲਸ ਤੋਂ ਭਾਈ ਦਲਜੀਤ ਸਿੰਘ ਜੀ ਆਏ, ਭਾਈ ਕੁਲਜੀਤ ਸਿੰਘ ਜੀ, ਭਾਈ ਕੁਲਵੰਤ ਸਿੰਘ ਜੀ ਕੈਲੀਫੋਰਨੀਆ ਤੋਂ ਆਏ, ਮਾਫ਼ੀ ਚਾਹੁੰਦੇ ਹਾਂ ਅਸੀਂ ਉਹਨਾਂ ਨੂੰ ਨਹੀਂ ਬੁਲਾ ਸਕੇ, ਪਰ ਸਾਰਿਆਂ ਦਾ ਕੋਟ ਧੰਨਵਾਦ। ਸੋ ਜੀ, ਮਹਾਰਾਜ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਹੀ ਇਸ ਅਟਲ ਸੱਚਾਈ, ਸਭਨਾ ਮਰਨਾ ਆਇਆ ਵਿਛੋੜਾ ਸਭਨਾ ਦੀ ਜਿਹੜੀ ਸਾਰਥਕਤਾ ਹੈ ਉਹ ਸਮਝਣ ਦੇ ਵਿੱਚ ਕਿਰਪਾ ਕਰਨ। ਸੋ ਲੋਕ ਸੁਖੀਏ ਪਰ ਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਬੁਲਾਓ ਜੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਤਿ ਹੈ ਜੀ। ਹੁਣ ਸੁਖਮ ਅਰਦਾਸ ਹੋਵੇਗੀ ਜੀ, ਅਤੇ ਸੋ ਪ੍ਰਭ ਕਾਲ ਨੂੰ ਜੋ ਸੂਰਜ ਹੁੰਦਾ ਕਦੇ ਸੁਸਾ
Thank you.